ਬ੍ਰੈਂਪਟਨ ਤੇ ਸਰੀ ਜਿੰਨਾ ਰੌਲਾ ਸਰੀ ਦੇ ਵਿੱਚ ਆ ਉਨਾ ਹੀ ਬ੍ਰੈਂਪਟਨ ਦੇ ਵਿੱਚ ਆ। ਜੋ ਸਾਹਿਬ ਕੀ ਕਹਿਣਾ ਚਾਹੋਗੇ? ਵੈਸੇ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਲੋਕ ਸ਼ੋਰ ਸ਼ਰਾਬੇ ਵਾਲੀ ਇਹ ਜਿਹੜੀ ਆ ਵੋਟਾਂ ਦੇ ਵਿੱਚ ਨਹੀਂ ਲਹਿਰ ਨੂੰ ਚਾਹੁੰਦੇ ਅਤੇ ਇਸ ਨੂੰ ਰਿਜੈਕਟ ਕੀਤਾ ਜਾ ਰਿਹਾ। ਇਹ ਲੱਗ ਵੀ ਰਿਹਾ ਵੀ ਜਿਹੜੇ ਸੁਹਿਰਦ ਵੋਟਰ ਸੁਹਿਰਦ ਰੈਜੀਡੈਂਟਸ ਟੈਕਸ ਪੇਅਰਸ ਹਨ ਉਹ ਆਪਣੇ ਇਸ਼ੂਜ਼ ਆਪਣੇ ਮੁੱਦਿਆਂ ਦਾ ਹੱਲ ਹੋਇਆ ਦੇਖਣਾ ਚਾਹੁੰਦੇ ਨੇ, ਨਾ ਕਿ ਵੀ ਇਹ ਮੇਰਾ ਭੈਣ ਹੈ, ਮੇਰੇ ਭਰਾ ਨੇ, ਮੇਰੇ ਰਿਸ਼ਤੇਦਾਰ ਨੇ, ਮੇਰੇ ਪਿੰਡ ਤੋਂ ਆ, ਮੇਰੇ ਇਲਾਕੇ ਤੋਂ ਆ, ਇਹੋ ਜਿਹੀਆਂ ਗੱਲਾਂ ਜਿਹੜੀਆਂ ਜੀ ਵੀ ਇਹ ਕਰਨੀਆਂ। ਇਹ ਜਿਹੜੇ ਆਮ ਸੁਹਿਰਦ ਰੈਜੀਡੈਂਟ ਹਨ ਇਹਨਾਂ ਦੇ ਪ੍ਰਤੀ ਕੰਨ ਨਹੀਂ ਧਰ ਰਹੇ ਹਨ, ਇਸ ਤੋਂ ਜਿਹੜੇ ਅਜਿਹੀਆਂ ਗੱਲਾਂ ਕਰਦੇ ਨੇ ਉਹਨਾਂ ਤੋਂ ਲੋਕ ਪਰੇਸ਼ਾਨ ਵੀ ਨੇ। ਸੋ ਉਹ ਉਹਨਾਂ ਦੀ ਹਾਂ ਵਿੱਚ ਹਾਂ ਮਿਲਾ ਜ਼ਰੂਰ ਦਿੰਦੇ ਨੇ, ਪਰ ਜਦੋਂ ਬੈਲਟ ਪੇਪਰ ਉਹਨਾਂ ਦੇ ਸਾਹਮਣੇ ਆਉਂਦਾ ਜ਼ਰੂਰ ਆਪਣੀ ਆਤਮਾ ਦੀ ਆਵਾਜ਼ ਨੂੰ ਸੁਣ ਕੇ ਅਤੇ ਬਿਲਕੁਲ ਐਲੀਜੀਬਲ ਵਿਅਕਤੀ ਜਿਹੜਾ ਕਿ ਉਹਨਾਂ ਦੇ ਮਸਲਿਆਂ ਦੇ ਹੱਲ ਦੇ ਲਈ ਉਹਨਾਂ ਨੂੰ ਢੁਕਵਾਂ ਲੱਗਦਾ ਹੈ ਉਸ ਨੂੰ ਵੋਟ ਪਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਸੋ ਇਹ ਲੋਕ ਵਲਗਣਾ ਰਿਸ਼ਤੇਦਾਰਿਆਂ ਦੀਆਂ ਜਾਂ ਇਹ ਲਿਹਾਜ਼ਦਾਰੀਆਂ ਸਾਰੀਆਂ ਅਤੇ ਜਾਂ ਫਿਰ ਖਾ ਪੀ ਕੇ ਇੱਕ ਤਰੀਕੇ ਦੇ ਨਾਲ ਵੱਡੀਆਂ ਮਹਿਫਲਾਂ ਦਾ ਕੋਈ ਦਬਦਬਾ ਇਸ ਸਭ ਕੁਝ ਤੋਂ ਬਾਹਰ ਨਿਕਲਣਾ ਚਾਹੁੰਦੇ ਲੱਗਦੇ ਆ ਜੀ। ਇਹ ਜਲ ਸਾਹਿਬ ਕੀ ਤੁਸੀਂ ਇਸ ਵੇਲੇ 60 ਦਿਨ ਤੁਸੀਂ ਇਹ ਕੈਂਪੇਨ ਕੀਤੀ ਹੈ? 6 ਮਹੀਨੇ ਜੀ। 6 ਮਹੀਨੇ? ਹਾਂਜੀ ਜਲ ਸਾਹਿਬ ਇੰਨੇ 6 ਮਹੀਨੇ ਲੜੇ ਹੁੰਦੇ ਤੇ ਭਾਰਤ ਦੇ ਵਿੱਚ MLA ਦੇ ਪੱਕੇ ਹੀ। ਹਾਂਜੀ ਹਾਂਜੀ ਤੇ ਇੱਥੇ ਵੀ ਐਟਲੀਸਟ ਕੋਈ ਨਾ ਕੋਈ ਤੁਸੀਂ ਪਦਵੀ ਲੈ ਲਵੋਗੇ। ਪਰਮਾਤਮਾ ਕਰੇ ਕਿ ਤੁਹਾਡੇ ਇੰਨੀ ਮਿਹਨਤ ਨੂੰ ਫਲ ਲਾਵੇ। ਤੇ ਕੀ ਜ਼ਿਆਦਾ ਐਕਸਾਈਟਡ ਨਹੀਂ ਗੇ ਆਪਾਂ ਲੋਕ, ਪਰਟੀਕੁਲਰ ਪੰਜਾਬੀ, ਜਦੋਂ ਆਪਾਂ ਵਹਿੰਦੇ ਹਾਂ ਹੱਲਾ ਗੁੱਲਾ ਜ਼ਿਆਦਾ ਕਰਦੇ ਹਾਂ, ਲੇਕਿਨ ਐਦਾਂ ਐਂਡ ਜਾਂ ਤਾਂ ਥੱਕ ਜਾਂਦੇ ਹਾਂ ਜਾਂ ਫਿਰ ਵੈਸੇ ਹੀ ਆਪਣੀ ਆਦਤ ਹੈ ਕਿ ਕੰਮ ਘੱਟ ਹੈ ਅਤੇ ਰੌਲਾ ਜ਼ਿਆਦਾ ਹੈ, ਜਿੱਦਾਂ ਕਿ ਆਪਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਲੋਕ ਦੁਸਹਿਰੇ ਦੇ ਟਾਈਮ 'ਤੇ ਮਰਦੇ ਹੋਏ ਵੇਖਿਆ ਹਨ, ਜਦੋਂ ਕਿ ਜਿਹੜਾ ਕਸੂਰ ਹੈ ਲੋਕਾਂ ਦਾ ਹੈ ਉਹਦੇ 'ਤੇ ਜਿਹੜੀ ਇਸ ਵੇਲੇ ਰਾਜਨੀਤੀ ਖੂਬ ਝਾੜੀ ਜਾ ਰਹੀ ਹੈ। ਆਪਾਂ ਭਾਰਤ ਤੋਂ ਪੁੱਛਾਂਗੇ, ਰੰਧਾਵਾ ਸਾਹਿਬ ਤੋਂ ਜਤਿੰਦਰ ਸਿੰਘ ਪਾਸੋਂ ਹੀ ਪੁੱਛਾਂਗੇ, ਤੁਹਾਡਾ ਕੀ ਮੰਨਣਾ ਜਦੋਂ ਤੁਸੀਂ ਲੋਕਾਂ ਦਾ ਡੋਰ ਨੌਕ ਕੀਤਾ ਤੁਹਾਨੂੰ ਕੀ ਮਹਿਸੂਸ ਹੋਇਆ? ਸਰਦਾਰ ਰਵਿੰਦਰ ਸਿੰਘ ਜੀ, ਪੰਨੂ ਮੈਂ ਸਮਝਦਾ ਜੀ ਕਿ ਜਿਹੜੇ ਵਿਅਕਤੀਆਂ ਦੀ ਚਾਲ ਸਾਂਭੀ ਹੈ ਨਾ, ਵੀ ਉਹਨਾਂ ਨੇ ਚੱਲਣਾ ਸਿਰਫ ਇਲੈਕਸ਼ਨ ਦੇ ਮੌਕੇ 'ਤੇ ਨਹੀਂ ਸ਼ੁਰੂ ਕੀਤਾ, ਉਹ ਨਹੀਂ ਥੱਕ ਸਕਦੇ। ਅੱਛਾ ਜੀ। ਮੈਂ ਨਹੀਂ 6 ਮਹੀਨਿਆਂ 'ਚ ਥੱਕਿਆ, ਕਿਉਂਕਿ ਮੈਂ 6 ਮਹੀਨੇ ਪਹਿਲਾਂ ਹੀ ਚੱਲਣਾ ਥੋੜ੍ਹਾ ਸ਼ੁਰੂ ਕੀਤਾ, ਮੈਂ ਤਾਂ 18-20 ਸਾਲ ਤੋਂ ਚੱਲ ਰਿਹਾ ਜੀ। ਸੋ ਆਪਣੀ ਚਾਲ ਨੂੰ ਸਾਂਭੀ ਰੱਖਿਆ ਹੋਇਆ, ਲੋਕਾਂ ਦੀਆਂ ਭੈਣ ਭਰਾਵਾਂ ਦੀਆਂ ਸੰਗਤਾਂ ਦੀਆਂ ਦੁੱਖਾਂ ਤਕਲੀਫਾਂ ਦੇ ਵਿੱਚੋਂ ਆਪਾਂ ਰੋਜ਼ ਗੁਜ਼ਰਦੇ ਹਾਂ ਆਪਣੇ ਕੰਮ ਦੇ ਰਾਹੀਂ। ਸੋ ਅਸੀਂ ਹਰ ਪੱਧਰ 'ਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਦੀ ਕਰਾਉਣ ਵੀ ਕਰਦੇ ਹਾਂ, ਕਈ ਸਾਰੇ ਨਤੀਜੇ ਆਪਾਂ ਡਿਲੀਵਰ ਕਰਦੇ ਹਾਂ। ਉਸੇ ਚਾਲ ਨੂੰ ਲੈ ਕੇ ਆਪਾਂ ਕੰਪੇਨ ਦੇ ਵਿੱਚ ਗਏ ਸੀ। ਸੋ ਜੇ ਤਾਂ ਅਸੀਂ ਜਸਟ ਆਪਣੀ ਨੋਮੀਨੇਸ਼ਨ ਫਾਈਲ ਕਰਕੇ ਚੱਲਣਾ ਜਾਂ ਦੌੜਨਾ ਸ਼ੁਰੂ ਕੀਤਾ ਹੋਵੇ ਤਾਂ ਫਿਰ ਤਾਂ ਥੱਕੇ ਜਾਂਦਾ ਨਾ ਬੰਦਾ। ਸੋ ਸਾਨੂੰ ਕੋਈ ਥਕਾਵਟ ਨਹੀਂ, ਅਸੀਂ 1 ਮਈ ਜਿੰਨੇ ਹੀ ਅੱਜ ਵੀ ਫਰੈਸ਼ ਹਾਂ ਜੀ। ਅੱਛਾ ਜੋਲ ਸਾਹਿਬ, ਚਲੋ ਤੁਸੀਂ ਤਾਂ ਵੈਲ ਨੋਨ ਹੋ, ਬੜੇ ਲੰਮੇ ਸਮੇਂ ਤੁਸੀਂ ਸੁਰਸਾਗਰ ਰੇਡੀਓ TV 'ਤੇ ਕਰ ਰਹੇ ਹੋ, ਭਾਰਤ ਦੇ ਵਿੱਚ ਵੀ ਨਿਊਜ਼ ਪੇਪਰ ਦੇ ਨਾਲ ਜੁੜੇ ਹੋ, ਲੇਕਿਨ ਮੇਰਾ ਇਹ ਮੰਨਣਾ ਕਿ ਬਹੁਤ ਸਾਰੇ ਲੋਕ ਆਪਣਾ ਨਾਂ ਪ੍ਰਮੋਟ ਕਰਨ ਵਾਸਤੇ ਜਾਂ ਆਪਣਾ ਕੋਈ ਸੈਕੰਡ ਕੰਮ ਪ੍ਰਮੋਟ ਕਰਨ ਵਾਸਤੇ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਹੈ ਚੋਣਾਂ ਦਾ ਤੇ ਉਹਦੇ ਵਿੱਚ ਆਪਣਾ ਨਾਂ ਪਾ ਦਿੰਦੇ ਹਨ, ਇਹ ਕੀ ਮੈਂ ਠੀਕ ਕਹਿ ਰਿਹਾ ਜਾਂ ਫਿਰ ਗਲਤੀ ਹੈ ਜੀ? ਮੈਂ ਨਹੀਂ ਨਹੀਂ ਕਿਸੇ ਹੱਦ ਤੱਕ ਠੀਕ ਹੋ ਸਕਦਾ, ਇਸੇ ਕਰਕੇ ਤਾਂ ਫਿਰ ਅਜਿਹੇ ਲੋਕਾਂ ਨੂੰ ਦੇਖ ਕੇ ਵੀ ਡੋਰ ਨੌਕ ਕੀਤਾ ਤੇ ਲੋਕ ਦਰਵਾਜ਼ਾ ਜਾਂ ਤੇ ਖੋਲਦੇ ਨੇ ਜਾਂ ਖੋਲ ਕੇ ਫਿਰ ਬੰਦ ਕਰ ਲੈਂਦੇ ਨੇ, ਸਾਨੂੰ ਦੇਖ ਕੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਦਰਵਾਜ਼ਾ ਹੋਰ ਜ਼ਿਆਦਾ ਖੋਲ ਦਿੰਦੇ ਨੇ, ਸਾਨੂੰ ਅੰਦਰ ਬੁਲਾਉਂਦੇ ਨੇ, ਹਾਂਜੀ ਸੇਵਾ ਭਾਵ ਦੇ ਨਾਲ ਸਾਨੂੰ ਪੂਰੀ ਤਰ੍ਹਾਂ ਅਸ਼ੋਰੈਂਸ ਦਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਹਾਂ, ਨਾ ਵੀ ਆਉਂਦੇ ਤਾਂ ਤੁਹਾਡੇ ਨਾਲ ਹੀ ਸੀ। ਸੋ ਮੈਂ ਸਮਝਦਾ ਜੀ ਕਿ ਕੰਮ ਬੋਲਦਾ ਵਿਅਕਤੀ ਦਾ, ਸੋ ਨੋਮੀਨੇਸ਼ਨ ਜਸਟ ਫਾਈਲ ਕਰ ਦੇਣ ਦੇ ਨਾਲ ਅਤੇ ਫਿਰ ਸੰਗਤਾਂ ਬੜੀਆਂ ਸਮਝਦਾਰ ਨੇ ਜੀ, ਹਾਂਜੀ। ਸੋ ਇਹ ਜਿਹੜੀ ਸਾਂਭੀ ਚਾਲ ਅਸੀਂ ਰੱਖੀ ਹੋਈ ਆ ਉਹਦਾ ਨਤੀਜਾ ਹੀ ਹੈ ਕਿ ਘਰ ਘਰ ਜੇ ਅਸੀਂ ਗਏ ਹਾਂ ਤਦ ਵੀ ਸੰਗਤਾਂ ਨੇ ਸਾਨੂੰ ਖੁੱਲ੍ਹੀਆਂ ਬਾਹਵਾਂ ਦੇ ਨਾਲ ਜੀਆਂ ਨੂੰ ਕਿਹਾ, ਜਿੱਥੇ ਨਹੀਂ ਵੀ ਗਏ ਉੱਥੇ ਵੀ ਭੈਣ ਭਰਾਵਾਂ ਨੇ ਕਿਹਾ ਜੀ ਕੋਈ ਗੱਲ ਨਹੀਂ ਤੁਸੀਂ ਨਹੀਂ ਆਏ ਪਰ ਅਸੀਂ ਤੁਹਾਡੀ ਜਿਹੜੀ ਆ ਵੋਟ ਆ ਸਾਡੀ ਬਾਕੀ ਆ ਜੀ। ਲਓ ਜੀ, ਆਪਾਂ ਆਪਣੇ ਦਰਸ਼ਕਾਂ ਨੂੰ ਮੌਕਾ ਦੇਵਾਂਗੇ ਨਾਲ ਦੀ ਨਾਲ ਜਤਿੰਦਰ ਸਿੰਘ ਪੰਨੂ ਕੋਲੋਂ ਵੀ ਜਾਣਕਾਰੀ ਲੈਂਦੇ, ਕਿਉਂਕਿ ਇਹ ਵੀ ਪੋਲੀਟੀਕਲੀ ਭਾਰਤ ਦੇ ਵਿੱਚ ਕਾਫੀ ਇਨਵੋਲਵ ਹਨ ਅਤੇ ਇਹਨਾਂ ਨੇ ਦੋਨਾਂ ਥਾਵਾਂ ਦੀ ਰਾਜਨੀਤੀ ਵੇਖੀ ਆ, ਨਾਟ ਓਨਲੀ ਦੋ ਕੰਟਰੀ, ਇਹਨਾਂ ਨੇ ਅਮਰੀਕਾ 'ਚ ਵੀ ਇਹ ਰਾਜਨੀਤੀ ਵੇਖੀ ਆ ਕਿਉਂਕਿ ਇਹ ਕੁਝ ਸਮਾਂ ਉੱਥੇ ਵੀ ਰਹੇ ਹਨ। 416-747-9600 ਜਾਂ ਫਿਰ 416-640-0200 ਨੰਬਰ ਹੈ, 416-640-0200 ਅਤੇ ਜਾਂ 416-748-9600 ਨੰਬਰ ਹੈ। ਜੇਕਰ ਤੁਸੀਂ ਹੁਣ ਕਾਲ ਕਰੋਗੇ ਲਾਈਨ ਮਿਲ ਜੂਗੀ, ਜੇਕਰ ਬਾਅਦ 'ਚ ਟਰਾਈ ਕਰੋਗੇ ਸ਼ਾਇਦ ਲਾਈਨ ਨਾ ਥਰੂ ਹੋਵੇ। ਪਲੀਜ਼ ਜਿੰਨਾਂ ਲਾਈਨਾਂ ਨੂੰ ਮੈਂ ਹੋਲਡ 'ਤੇ ਪਾਇਆ ਹੈ ਇਸੇ ਤਰੀਕੇ ਨਾਲ ਹੋਲਡ 'ਤੇ ਰਹਿਣਾ, ਕਿਉਂਕਿ ਅਸੀਂ ਇਹ ਸਵਾਲ ਜਤਿੰਦਰ ਸਿੰਘ ਪੰਨੂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹਨਾਂ ਨੇ ਅਮਰੀਕਾ, ਕੈਨੇਡਾ ਅਤੇ ਇੰਡੀਆ ਦੀ ਰਾਜਨੀਤੀ ਵੇਖੀ ਹੈ। ਸੋ ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਦਾ ਕੀ ਵਿਚਾਰ ਹੈ। ਤੁਸੀਂ ਕੀ ਕਹਿਣਾ ਚਾਹੋਗੇ ਭਾਅ ਜੀ ਕਿ ਜਦੋਂ ਆਪਾਂ ਕੈਨੇਡੀਅਨ ਰਾਜਨੀਤੀ ਭਾਰਤ ਦੀ ਰਾਜਨੀਤੀ ਨਾਲ ਕੰਪੈਰੀਜ਼ਨ ਕਰਦੇ ਹਾਂ,
कि आपां नूं महसूस हो रहा है कि एग्जैक्टली सेम तरह की राजनीति इत्थे आ जां उत्थे हो रहा है इत्थे हो रहा है उत्थे वेखो नूं चिर हो गया लगभग 47 तो जिहड़े लोग आजाद होया इंडिया उदों वोटां पैण डीआं उत्थे उत्थे जिहड़ी राजनीति आ हुण उह गंदली ज़्यादा हो गई आ वो जिहड़ी कि गंदली इस तरह हो गई भी जिहड़े वादे झूठ का बहुत ज़्यादा बोलबाला हो गया लीडर जिहड़े आ उस जिन्ना ज़्यादा झूठा उन्ना वड्डा लीडर जिन्ना ज़्यादा झूठ बोलूगा मैं तुहानूं तुहानूं तारियां ते लै जूंगा तुहानूं चंद्रमा ते लै जूंगा तो मुड़के जदों टाइम निकल जाता मुड़के तू कौन ते मैं कौन वो उत्थों दी जिहड़ी राजनीति झूठ के उत्ते नंबर दो करप्शन जिहड़ी आ ना वो फैडअप करता लोकां नूं उत्थों दी डेमोक्रेसी ने हुण लोकी जिहड़ा बेयकीन नहीं करदे किसे दे वी ते ਭਾਵੇਂ ਕਿੰਨਾ ਵੀ ਸੱਚ ਬੋਲੇ ਪਰ ਉਹ ਆਉਂਦੇ ਆ ਨਹੀਂ ਇਹ ਜਿਹੜਾ ਝੂਠ ਹੀ ਬੋਲਦਾ ਵਾ ਕਿਉਂਕਿ ਸਾਡੇ ਨਾਲ ਪਹਿਲੇ ਵੀ ਝੂਠ ਬੋਲ ਕੇ ਗਏ ਸੀ ਪਹਿਲਿਆਂ ਨੇ ਸਾਨੂੰ ਇਸ ਤਰ੍ਹਾਂ ਕਿਹਾ ਸੀ ਉਹਦੇ ਕਰਕੇ ਉਹ ਰਾਜਨੀਤੀ ਜਿਹੜੀ ਆ ਇੱਥੇ ਰਾਜਨੀਤੀ ਦੇ ਪਰਛਾਵਾਂ ਮੈਨੂੰ ਨਹੀਂ ਪਤਾ ਕਿੰਨਾ ਕੁ ਪੈ ਰਿਹਾ ਪਰ ਲੋਕ ਤਾਂ ਜਿਹੜੇ ਉੱਥੋਂ ਆਏ ਆ ਇਹ ਮੈਂ ਆਪ ਕਿਹੜਾ ਸੋਚਦਾ ਹੁੰਦਾ ਵੀ ਸਿਸਟਮ ਨੂੰ ਕਿਤੇ ਗੰਦਲਿਆ ਨਾ ਕਰ ਦੇਣ ਕਿਉਂਕਿ ਲੋਕ ਜਿਹੜਾ ਬੰਦੇ ਦੀ ਦਿਮਾਗ ਆ ਉਹ ਜਿੱਥੋਂ ਪਿੱਛੋਂ ਆਏ ਜਿਹੜੇ ਹਾਂ ਇੱਥੋਂ ਤੀਜੀ ਚੌਥੀ ਪੀੜ੍ਹੀ ਜਿਹੜੀ ਉਹ ਜਾਣੀ ਹੈ ਨਾ ਉਹ ਆਪਣੇ ਬੰਦਿਆਂ ਦੇ ਜਿਹੜੇ ਉਹ ਬੜਾ ਫਰਕ ਪੈ ਜਾਣਾ ਪਰ ਜਿਹੜੇ ਉੱਥੋਂ ਅਜੇ ਨਵੇਂ ਨਵੇਂ ਆਏ ਆ ਉਹਨਾਂ ਦਾ ਅਜੇ ਸਟਾਈਲ ਉਹ ਸੋਚਦੇ ਆ ਵੀ ਅਸੀਂ ਉੱਥੋਂ ਵਾਲਾ ਹੀ ਕੰਮ ਕਰਾਂਗੇ ਹਾਲਾਂਕਿ ਪਤਾ ਨਹੀਂ ਇੱਥੇ ਹੋਣਾ ਕਿ ਨਹੀਂ ਹੋਣਾ ਉਹਦੇ ਬਾਰੇ ਤਾਂ ਕੋਈ ਫਿਊਚਰ ਕਹਿ ਨਹੀਂ ਸਕਦੇ ਪਰ ਉੱਥੋਂ ਦੀ ਰਾਜਨੀਤੀ ਜਿਹੜੀ ਆ ਜੇ ਉੱਥੋਂ ਦੀ ਇੱਥੇ ਆਣ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਸਮਝੋ ਇਸ ਦੇਸ਼ ਦੀ ਮੰਦਭਾਗੀ ਗਾਂ ਮੰਦਭਾਗੀ ਹੋਣ ਵਾਲੀ ਲਓ ਜੀ ਆਪਾਂ ਕਾਲ ਲੈਂਦੇ ਹਾਂ ਲੇਕਿਨ ਇੱਥੇ ਤਾਂ ਹੁਣ ਨੈਕਸਟ ਜਨਰੇਸ਼ਨ ਆਲਰੇਡੀ ਅੱਗੇ ਆ ਚੁੱਕੀ ਹੈ ਅਤੇ ਜ਼ਰੂਰ ਕਿ ਇੱਥੇ ਵੀ ਕਮਿਟਮੈਂਟ ਕਰਦੇ ਹਨ ਕੈਂਡੀਡੇਟਸ ਲੇਕਿਨ ਉਹ ਸਾਰੀ ਕਮਿਟਮੈਂਟ ਨਿਭਾਈ ਨਹੀਂ ਜਾਂਦੀ ਪਰ ਕੁਝ ਨਾ ਕੁਝ ਉਹ ਪੂਰੀ ਕਰ ਦਿੰਦੇ ਆ ਜੋ ਕਮਿਟ ਕੀਤਾ ਹੁੰਦਾ ਹੈ ਲੇਕਿਨ ਸਾਰੀ ਜਿਹੜੀ ਕਮਿਟ ਕੀਤੀ ਗੱਲ ਆ ਉਹ ਕਿਸੇ ਵੇਲੇ ਇੰਪੋਸੀਬਲ ਹੋ ਜਾਂਦੀ ਹੈ ਸੁਰ ਸਾਗਰ ਹੈਲੋ ਜੀ ਹੈਲੋ ਭਾਈ ਸਾਹਿਬ ਹਾਂਜੀ ਹਾਂਜੀ ਬੋਲੋ ਜੀ ਕੀ ਕਹਿਣਾ ਚਾਹੁੰਦੇ ਹੋ ਹੈਲੋ ਸਰਦਾਰ ਸਾਹਿਬ ਹਾਂਜੀ ਕਿਹਾ ਕਿ ਤੁਸੀਂ ਚੁੱਪ ਹੋ ਗਏ ਜੀ ਸਰਦਾਰ ਜੀ ਲਓ ਸਰਦਾਰ ਜੀ ਕਿਤੇ ਕੱਲ੍ਹ ਬਣਾ ਇੱਦਾਂ ਹੀ ਇੰਨੇ ਚਿਰ ਦੀ ਤਿਆਰੀ ਕਰ ਰਹੇ ਆ ਵੋਟਾਂ ਪਾਉਣ ਦੀ ਕੱਲ੍ਹ ਨੂੰ ਕਿਤੇ ਜਾਣ ਹੀ ਨਾ ਜਾਓ ਸਾਹਿਬ ਅੱਛਾ ਜਿਸ ਤਰ੍ਹਾਂ ਮੈਂ ਗੱਲਬਾਤ ਕੀਤੀ ਸੀ ਕਿ ਜਤਿੰਦਰ ਸਿੰਘ ਜੀ ਕਿ ਜਿਹੜੀ ਕਮਿਟਮੈਂਟ ਕਰ ਲੈਣੀ ਆ ਬਗੈਰ ਸਾਰਾ ਕੁ ਐਨਾਲਾਈਜ਼ ਕੀਤਿਆਂ ਹੋਇਆ ਉਹ ਕਿਸੇ ਵੇਲੇ ਗਾਂਹ ਜਾ ਕੇ ਉਹ ਫੁੱਲਫਿਲ ਕਰਨੀ ਬੜੀ ਔਖੀ ਹੋ ਜਾਂਦੀ ਹੈ ਸੋ ਉਸ 'ਤੇ ਅਸੀਂ ਜ਼ਰੂਰ ਤੁਹਾਡੇ ਕੋਲ ਜਾਣਨਾ ਚਾਹਵਾਂਗੇ ਲੋ ਕਾਲਸ 'ਤੇ ਅੱਗੇ ਵੱਧਦੇ ਹਾਂ ਸੁਰ ਸਾਗਰ ਹਾਂਜੀ ਸਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਮਹਾਰਾਜ ਕੀ ਕਹਿਣਾ ਚਾਹੁੰਦੇ ਹੋ ਪੰਨੂ ਸਾਹਿਬ ਦੋਨਾਂ ਪੰਨੂ ਸਾਹਿਬ ਅਤੇ ਸਤਪਾਲ ਜੀ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਕੈਪਟਨ ਸੇਵਾ ਬੜਿਆਲ ਬੋਲਦਾ ਜੀ ਕੈਪਟਨ ਸਾਹਿਬ ਪਹਿਲੀ ਗੱਲ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਜੀ ਜਿਹੜਾ ਕਿ ਤੁਸੀਂ ਤੁਹਾਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਤਪਾਲ ਖਹਿਰਾ ਸਤਪਾਲ ਨੂੰ ਅਤੇ ਬ੍ਰਿਗੇਡੀਅਰ ਸਾਹਿਬ ਨੂੰ ਸੋਰੀ ਮੈਂ ਗਲਤ ਬੋਲ ਗਿਆ ਇਹਨਾਂ ਨੂੰ ਅੱਗੇ ਲਿਆਓ ਤੁਸੀਂ ਅਤੇ ਉਹ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇਹਨਾਂ ਨੂੰ ਮੋਟੀਵੇਟ ਕੀਤਾ ਨਾਲ ਮੈਂ ਵੀ ਇਹਨਾਂ ਨਾਲ ਗੱਲ ਕੀਤੀ ਸੀ ਕਿ ਤੁਸੀਂ ਆਪਣੀ ਕਾਬਲੀਅਤ ਨੂੰ ਪਹਿਚਾਣੋ ਅਤੇ ਮੈਨੂੰ ਕੋਈ ਸ਼ੱਕ ਨਹੀਂ ਕਿ ਬਹੁਤ ਦੇਰ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਇਹਨਾਂ ਨੇ ਬਹੁਤ ਹੀ ਅੱਛੇ ਅੱਛੇ ਟੌਪਿਕਾਂ ਦੇ ਵਿੱਚ ਹਿੱਸਾ ਲਿਆ ਔਰ ਬਹੁਤ ਹੀ ਕਾਮਯਾਬੀ ਦੇ ਨਾਲ ਐਕਚੁਅਲੀ ਕਾਮਯਾਬ ਨੇ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਾਕੀ ਰਹੀ ਇਹਨਾਂ ਦੀ ਮਿਹਨਤ ਵੀ ਇਹਨਾਂ ਨੇ ਬਹੁਤ ਕੀਤੀ ਆ ਜੀ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਲੈਂਡ ਸਲਾਈਡ ਵਿਕਟਰੀ ਇਹਨਾਂ ਦੇ ਹਿੱਸੇ 'ਚ ਆਏਗੀ ਜੀ ਲੇਕਿਨ ਮੈਂ ਹੁਣ ਇੱਕੋ ਗੱਲ ਕਹਿਣੀ ਚਾਹੁੰਦਾ ਹਾਂ ਕਿ ਸਟੈਂਡਰਡ ਹੁੰਦੇ ਆ ਕੰਮ ਕਰਨ ਦੇ ਗੁੱਡ ਵੈਰੀ ਗੁੱਡ ਤੇ ਐਕਸੀਲੈਂਟ ਐਂਡ ਐਗਜ਼ੈਂਪਲਰੀ ਹੁਣ ਮੈਂ ਸਤਪਾਲ ਸਾਹਿਬ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਕਿਹੜਾ ਸਟੈਂਡਰਡ ਹਾਸਲ ਕਰੋਗੇ ਜੋ ਸਾਹਿਬ ਦੱਸੋ ਜੀ ਠੀਕ ਹੈ ਜੀ ਕੈਪਟਨ ਬੜਿਆਲ ਜੀ ਸਭ ਤੋਂ ਪਹਿਲਾਂ ਤਾਂ ਤੁਹਾਡੇ ਸ਼ਬਦਾਂ ਦੇ ਲਈ ਧੰਨਵਾਦ ਔਰ ਮੇਰੀ ਕੋਸ਼ਿਸ਼ ਸਦਾ ਇਗਜ਼ਾਮਪਲਸ ਸੈੱਟ ਕਰਨ ਦੀ ਰਹੀ ਹੈ ਜੀ ਸੋ ਐਗਜ਼ੈਂਪਲਰੀ ਮੈਂ ਕਹਾਂਗਾ ਕਿਉਂਕਿ ਮੈਂ ਸਮਝਦਾ ਜੀ ਕਿ ਵੀ ਥੋੜ੍ਹਾ ਜਿਹਾ ਮੈਂ ਆਪਣੇ ਜੀਵਨ ਦੇ ਵਿੱਚ ਕਈ ਵਾਰੀ ਜਦੋਂ ਜਾਈਦਾ ਨਾ ਡੋਰ ਟੂ ਡੋਰ ਇਹ ਸਕੂਲ ਟਰੱਸਟੀ ਦੀ ਪੋਜੀਸ਼ਨ ਨੂੰ ਪੋਲੀਟਿਕਸ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਜੀ ਜੀ ਪਰ ਮੈਂ ਸਦਾ ਕਹਿੰਦਾ ਜੀ ਵੀ ਇਹ ਜਿਹੜੀ ਪੋਜੀਸ਼ਨ ਆ ਸਪੈਸ਼ਲੀ ਵੈਸੇ ਮਿਊਂਸਪਲ ਇਲੈਕਸ਼ਨ ਆਲ ਟੁਗੈਦਰ
ਇਹ ਹਰ ਤਰ੍ਹਾਂ ਦੀ ਪੋਲੀਟਿਕਸ ਤੋਂ ਲਿਬਰੇਜ ਵੈਸੇ ਨਹੀਂ ਹੋਣੀ ਚਾਹੀਦੀ, ਕਿਉਂਕਿ ਮਿਊਂਸਪਲ ਇਲੈਕਸ਼ਨ ਦੀ ਜਿਹੜੀ ਡੈਮੋਕ੍ਰੇਟਿਕ ਸਪਿਰਿਟ ਆ ਉਹ ਇਹੀ ਆ ਵੀ ਇੰਡੀਵਿਜੁਅਲ ਜਿਹੜਾ ਆਪਣੀ ਕਮਿਊਨਿਟੀ ਦੇ ਵਿੱਚ ਪ੍ਰਭਾਵ ਦੇ ਆਧਾਰ 'ਤੇ ਇੰਡੀਵਿਜੁਅਲੀ ਇਲੈਕਸ਼ਨ ਲੜਦਾ, ਉਹਦੇ ਮਗਰ ਕੋਈ ਪੋਲੀਟੀਕਲ ਪਾਰਟੀ ਨਹੀਂ। ਐਗਜੈਕਟਲੀ, ਜਸਟ ਉਹ ਆਪਣਾ ਨੇਮ ਹੈ ਜਿਹੜਾ ਜੀ ਵੀ ਉਹ ਅਰੀਨਾ ਦੇ ਵਿੱਚ ਥਰੋ ਕਰਦਾ, ਅਤੇ ਉਹ ਨੇਮ ਦੀ ਰੈਕੋਗਨੀਸ਼ਨ ਦੀ ਬੇਸ 'ਤੇ ਜਿਹੜਾ ਆ ਵੀ ਕਮਿਊਨਿਟੀ ਡਿਸਾਈਡ ਕਰਦੀ ਆ। ਸੋ ਜਿਸ ਕਰਕੇ ਵੀ ਕੋਈ ਇਹਦੇ ਵਿੱਚ ਡਾਇਰੈਕਟਲੀ ਵੈਸੇ ਪੋਲੀਟਿਕਸ ਸ਼ਾਮਿਲ ਨਹੀਂ ਹੋਣੀ ਚਾਹੀਦੀ, ਅਤੇ ਸਕੂਲ ਟਰੱਸਟੀ ਪੋਜੀਸ਼ਨ ਦੇ ਵਿੱਚ ਤਾਂ ਖਾਸ ਤੌਰ 'ਤੇ। ਸੋ ਮੈਂ ਤਾਂ ਜੀ ਵੀ ਸਿੱਧੇ ਸਾਦੇ ਤਰੀਕੇ ਦੇ ਨਾਲ ਸਮਝਦਾ, ਆਪਣੇ ਜੀਵਨ ਦੇ ਵਿੱਚ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ, ਉਨੀ ਗੱਲ ਕਹਿੰਦਾ ਜਿੰਨੀ ਤਾਂ ਖਰੇ ਉਤਰ ਸਕਦੇ ਹਾਂ। ਸੋ ਵੱਧ ਜਿਹੜੀਆਂ ਇੱਧਰ ਉੱਧਰਲੀਆਂ ਵਧਾ ਚੜਾ ਕੇ ਗੱਲਾਂ ਪੋਲੀਟਿਕਸ ਵਾਲੀਆਂ ਹੁੰਦੀਆਂ ਉਹ ਨਾ ਮੇਰੇ ਕੋਲ ਕੀਤੀਆਂ ਜਾਂਦੀਆਂ, ਨਾ ਪਤਾ ਵੀ ਉਹ ਕਿੱਦਾਂ ਹੁੰਦੀਆਂ। ਅਤੇ ਦੂਸਰੇ ਪਾਸੇ ਮੈਂ ਸਮਝਦਾ ਹੀ ਨਹੀਂ ਜੀ ਵੀ ਇਹ ਸਕੂਲ ਟਰੱਸਟੀ ਦੀ ਪੋਜੀਸ਼ਨ ਦੇ ਵਿੱਚ ਕੋਈ ਨਾ ਕੋਈ ਪੋਲੀਟਿਕਸ ਇਨਵੋਲਵ ਹੋਣੀ ਚਾਹੀਦੀ। ਥੈਂਕ ਯੂ ਜੀ ਕੈਪਟਨ ਸਾਹਿਬ, ਬਹੁਤ ਬਹੁਤ ਧੰਨਵਾਦ ਜੋਲ ਸਾਹਿਬ। ਪਰ ਲੇਕਿਨ ਹੁਣ ਜਿਹੜੀ ਆ ਪੋਲੀਟੀਕਲ ਇੰਡੋਰਸਮੈਂਟ ਹੋਣੀ ਆਰੰਭ ਹੋ ਗਈ ਹੈ ਮਿਊਨਸਪਲ ਦੇ ਕੈਂਡੀਡੇਟਸ ਵਾਸਤੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇਹ ਕਹਿ ਸਕਦਾ ਕਿ ਇਟ ਇਜ਼ ਨਾਟ ਰਾਈਟ ਡਾਇਰੈਕਸ਼ਨ। ਨਹੀਂ, ਇਹ ਜਿਹੜਾ ਰੁਝਾਨ ਆ ਡਿਸਕਰੇਜ ਕੀਤਾ ਜਾਣਾ ਚਾਹੀਦਾ। ਹਾਂਜੀ, ਔਰ ਮਿਊਂਸੀਪਲ ਜਿਹੜੀ ਇਲੈਕਸ਼ਨ ਆ ਉਹਦੇ ਪ੍ਰੋਸੈਸ ਨੂੰ ਇਹ ਗੰਧਲਾ ਕਰਨ ਵਾਲਾ ਰੁਝਾਨ ਹੈ ਜਿਸ ਨੂੰ ਕਿ ਡਿਸਕਰੇਜ ਕੀਤਾ ਜਾਣਾ। ਯੈਸ, ਜਿੱਥੇ ਵੀ ਪੋਲੀਟੀਕਲ ਇੰਡੋਰਸਮੈਂਟ ਹੁੰਦੀ ਆ ਆਈ ਬਿਲੀਵ ਕਿ ਸਾਰੇ ਜਿਹੜੇ ਲੋਕ ਹਨ ਉਹਨਾਂ ਨੂੰ ਵਿਰੋਧ ਕਰਨਾ ਚਾਹੀਦਾ, ਕਿਉਂਕਿ ਜੇਕਰ ਜਿਹੜੀ ਮਿਊਨਸਪੈਲਿਟੀ ਵੀ ਇੱਕ ਤਰ੍ਹਾਂ ਦੀ ਕਿਸੇ ਪਾਰਟੀ ਦੇ ਨਾਲ ਅਟੈਚ ਹੋ ਜਾਂਦੀ ਹੈ, ਅਤੇ ਆਪਾਂ ਵੇਖਿਆ ਕਿ ਭਾਰਤ ਦੇ ਵਿੱਚ ਆਪਣੇ ਕੋਲ ਇੱਕ ਬਹੁਤ ਵਧੀਆ ਆਪਾਂ ਪਲੈਟਫਾਰਮ 'ਤੇ ਬੈਠੇ ਹਾਂ, ਕਿਉਂਕਿ ਸਾਨੂੰ ਉਹਨਾਂ ਦੇਸ਼ਾਂ ਦੀ ਵੀ ਜਾਣਕਾਰੀ ਹੈ ਜਿਨ੍ਹਾਂ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਹਨ, ਅਤੇ ਸਾਨੂੰ ਐਡਵਾਂਸ ਕੰਟਰੀਜ਼ ਦਾ ਵੀ ਪਤਾ ਹੈ ਜਿੱਥੇ ਆਲਰੇਡੀ ਇਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਹੋ ਰਹੀ, ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਇਸ ਦੀ ਹੋ ਰਹੀ ਹੈ। ਸੋ ਜੋ ਵੀ ਪੋਲੀਟੀਕਲ ਪਾਰਟੀ ਇੰਡੋਰਸ ਕਰਦੀਆਂ ਹਨ, ਮੈਂ ਤਾਂ ਇਹ ਕਹੂੰਗਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ 960 AM ਜਿਹੜਾ ਮੇਨ ਸਟ੍ਰੀਮ ਦਾ ਰੇਡੀਓ ਚੈਨਲ ਹੈ ਉਹਦੇ 'ਤੇ ਵੀ ਡਿਸਕਸ ਕਰਾਂਗੇ ਕਿ ਜਿਹੜੀ ਆ ਪੋਲੀਟੀਕਲ ਇੰਟਰਫੀਅਰੈਂਸ ਮਿਊਨਸਪੈਲਿਟੀ ਦੇ ਵਿੱਚ ਉਹ ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ, ਬਿਲਕੁਲ ਨਹੀਂ ਹੋਣੀ ਚਾਹੀਦੀ। ਲਓ ਆਪਾਂ ਅਗਲੀ ਕਾਲ 'ਤੇ ਚੱਲਦੇ ਹਾਂ। ਸੁਰ ਸਾਗਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਕੈਪਟਨ ਸਾਹਿਬ, ਦੇਖੋ ਜੀ ਹੁਣ ਤਾਂ ਦੋ ਕੈਪਟਨ ਮੈਦਾਨ ਦੇ ਵਿੱਚ ਆ ਗਿਆ, ਤੇ ਸਤਬਾਲ ਜੋਤ ਦੀ ਜਿੱਤ ਜਿਹੜੀ ਉਹ ਲਾਜ਼ਮੀ ਹੈਗੀ। ਦਾਸ ਕੈਪਟਨ ਇਕਬਾਲ ਸਿੰਘ ਦੇ ਤੁਹਾਡੇ ਅੱਗੇ ਦੋਨੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਹੈ, ਬਰੈਂਪਟਨ ਸਿਟੀ ਵਾਰਡ ਨੰਬਰ 9 ਅਤੇ 10 ਵਿੱਚ ਜਰਨਲਿਸਟ ਪੱਤਰਕਾਰ ਸਤਪਾਲ ਜੋਲ ਜੀ ਖੜੇ ਹਨ ਸਕੂਲ ਟਰੱਸਟੀ ਵਾਸਤੇ, ਕਲੱਬਾਂ ਦੇ ਪ੍ਰਧਾਨਾਂ ਅੱਗੇ, ਬਜ਼ੁਰਗਾਂ ਅੱਗੇ ਅਤੇ ਮਾਤਾਵਾਂ ਅੱਗੇ, ਭੈਣਾਂ ਅੱਗੇ, ਔਰ ਨਵੇਂ ਪਿਛਲੇ 4 ਸਾਲ ਵਿੱਚ ਜੋ ਵੋਟਰ ਬਣੇ ਹਨ ਉਹਨਾਂ ਅੱਗੇ ਬੇਨਤੀ ਹੈ, ਸਾਰੇ ਜਾਣੇ ਸਤਪਾਲ ਜੋਲ ਸਿੰਘ ਨੂੰ ਵੋਟ ਪਾਓ। ਦੇਖੋ ਤੁਸੀਂ ਜੋਲ ਸਾਹਿਬ ਨੂੰ ਕਿੱਥੇ ਕਿੱਥੇ ਵੇਖਦੇ ਹੋ, ਸਵੇਰੇ ਠੀਕ 10:30 ਵਜੇ ਬਾਸੀ ਜੀ ਦੇ ਪ੍ਰੋਗਰਾਮ ਜਲੰਧਰ ਤੋਂ ਤੁਸੀਂ ਜਸਵੀਰ ਕੌਰ ਨੂੰ ਪਿਛਲੇ 35 ਸਾਲ ਤੋਂ ਖਬਰਾਂ ਦਿੰਦੀ ਆ ਰਹੀ ਹੈ, ਸਤਪਾਲ ਜੋਲ ਜੀ ਦਾ ਨਾਮ ਸਭ ਤੋਂ ਪਹਿਲੇ ਸਵੇਰੇ ਸਵੇਰੇ ਸੁਣਦੇ ਹੋ, ਹਿੰਦੁਸਤਾਨ ਦੇ ਪੰਜਾਬ ਸੂਬੇ ਦੇ ਅੰਦਰ ਜਰੂਰ ਜਲੰਧਰ ਤੋਂ ਰੋਜ਼ ਜੀ ਅਜੀਤ ਅਖਬਾਰ ਛਪਦਾ ਜੀ, ਉਹਦੇ ਵਿੱਚ ਇਹਨਾਂ ਦੇ ਲੇਖ ਹਰ ਰੋਜ਼ ਛਪਦੇ ਰਹਿੰਦੇ ਆ ਜੀ, ਕੈਨੇਡਾ ਦੇ ਓਨਟਾਰੀਓ ਸੂਬੇ ਦੇ ਖਬਰਨਾਮਾ ਅਖਬਾਰ ਵਿੱਚ ਇਹਨਾਂ ਦਾ ਲੇਖ ਗਹਿਰੀ ਨਜ਼ਰ ਹਰ ਹਫ਼ਤੇ, ਜਿਸ ਦੀ ਅੜੀਕ ਤੁਸੀਂ ਵੀ ਤੀਬਰਤਾ ਨਾਲ ਅੜੀਕਦੇ ਰਹਿੰਦੇ ਹੋ, ਕਿਸੇ ਵੀ ਰੇਡੀਓ ਦੀ ਸੁੱਚ ਆਨ ਕਰੋ, ਕੋਈ ਵੀ ਸਟੇਸ਼ਨ ਲਾਵੋ, ਉੱਥੇ ਸਤਪਾਲ ਜੋਲ ਜੀ ਬੋਲਦੇ ਤੁਹਾਨੂੰ ਨਜ਼ਰ ਆਉਂਦੇ ਹਨ, ਜਦੋਂ ਮਰਜ਼ੀ ਸੁਰ ਸਾਗਰ TV ਲਾਵੋ ਸਾਹਮਣੇ ਸਤਪਾਲ ਜੋਲ ਜੀ ਬੈਠੇ ਹੁੰਦੇ ਆ। ਹੁਣ ਤਾਂ ਪੰਜਾਬ ਵਿੱਚ ਖੁੰਡ ਚਰਚਾ ਵੀ ਸ਼ੁਰੂ ਹੋ ਗਈ ਹੈ, ਪ੍ਰਵਾਸੀਓ ਪਹਿਲਾਂ ਤੁਸੀਂ ਸਾਡੇ ਮੁੰਡੇ ਅਤੇ ਕੁੜੀਆਂ ਵਲੈਤ ਲੈ ਕੇ ਹੁਣ ਸਾਡਾ ਸਤਪਾਲ ਜੋਲ ਵੀ ਜਿਵੇਂ ਤੁਸੀਂ ਲੈ ਗਏ ਹੋ ਪੱਤਰਕਾਰ ਨੂੰ। ਥੈਂਕ ਯੂ ਕੈਪਟਨ ਸਾਹਿਬ, ਬਹੁਤ ਬਹੁਤ ਧੰਨਵਾਦ। ਕੁਝ ਨਾ ਬੋਲਦਾ ਹੋਇਆ ਆਪੇ ਅੱਗੇ ਬੇਨਤੀ ਕਰਦਾ ਹਾਂ ਕਿ ਸਤਪਾਲ ਜੋਲ ਜੀ ਨੂੰ
वोट पाओ इन्हों का नंबर पंजवा है इस लिस्ट दे विच 12 नंबर है कृपा करके उस दिन भंग पी के ना जाया जे कि ना हो 12 दे 12 सतपाल जोल ही नजर आन मेहरबानी करके देख के अपने बुजुर्गों नु समझा के क्योंकि सारे बुजुर्ग अपने जो आए है इन्ने पढ़े लिखे नहीं हैं कृपा करके 5 नंबर दे उत्ते ही मोह लाया जी। थैंक यू जी, बहुत बहुत मेहरबानी जो साहब ताडी ते कैप्टन साहब ने बल्ले बल्ले अच्छा जी बहुत मेहरबानी। हां जी प्लीज आपा कम टू द पॉइंट, आपा एक हर एक नु बेनती करदे हां कि कल नु वोटां दे विच जरूर भाग लो। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇੱਥੇ ਵੋਟਿੰਗ ਜਿਹੜਾ ਸਿਸਟਮ ਹੈ ਕਿਸ ਤਰ੍ਹਾਂ ਦਾ ਹੈ, ਸਾਨੂੰ ਕਿਸ ਤਰ੍ਹਾਂ ਵੱਧ ਤੋਂ ਵੱਧ ਇਸ ਦੇ ਵਿੱਚ ਸ਼ਿਰਕਤ ਕਰਨੀ ਚਾਹੀਦੀ ਹੈ? ਸੁਰ ਸਾਗਰ। ਹਾਂਜੀ ਪੰਨੂ ਸਾਹਿਬ ਜੀ ਮਹਾਰਾਜ। ਹਾਂ ਪੰਨੂ ਸਾਹਿਬ ਨੂੰ ਤੇ ਜੋਲ ਸਾਹਿਬ ਨੂੰ ਸਾਰੇ ਸੋਤਿਆਂ ਨੂੰ ਸਤਿ ਸ੍ਰੀ ਅਕਾਲ ਨਮਸਤੇ ਜੀ। ਜੀ ਸਤਿ ਸ੍ਰੀ ਅਕਾਲ ਜੀ ਨਮਸਕਾਰ। ਹਾਂਜੀ ਪੰਨੂ ਸਾਹਿਬ ਤੁਸੀਂ ਸਵਾਲ ਰੱਖਿਆ ਸੀਗਾ ਇੰਡੀਆ ਦੀ ਪੋਲਿਟਿਕਸ ਬਾਰੇ ਔਰ ਇੱਥੇ ਵੀ ਇੱਥੇ ਲਿਆ ਰਹੇ ਹੋ ਸਾਰੇ ਇਹਦੇ ਬਾਰੇ ਮੈਂ ਬਿਲਕੁਲ ਥੋੜੇ ਲਫ਼ਜ਼ਾਂ ਚ ਕਹਿਣਾ ਚਾਹੁੰਦਾ ਹੈ ਕਿ ਉਹ ਟਰਾਈ ਜ਼ਰੂਰ ਇੱਥੇ ਹੁੰਦੀ ਹੈ ਕਿਉਂਕਿ ਟੂਡੇ ਸਾਹਿਬ ਜਿਹੜੇ ਗਏ ਇੰਡੀਆ ਔਰ ਇੱਥੇ ਆ ਕੇ ਉਹਨੇ ਕੋਸ਼ਿਸ਼ ਕੀਤੀ ਉੱਥੇ ਵੀ ਕੀਤੀ ਪਰ ਉਹ ਟੋਟਲੀ ਫੇਲ ਹੋਏ। ਇੰਡੀਆ ਦੀ ਜਿਹੜੀ ਸਿਆਸਤ ਆ ਉਹ ਇੱਥੇ ਨਹੀਂ ਚੱਲ ਸਕਦੀ, ਬਿਲਕੁਲ ਨਹੀਂ ਚੱਲ ਸਕਦੀ ਮੇਰੇ ਵਿਚਾਰ ਆ ਔਰ ਮਾਰ ਬੋਲ ਰਿਹਾ। ਬਾਕੀ ਦੂਸਰੀ ਗੱਲ ਇਹ ਆ ਕਿ ਜੋਲ ਸਾਹਿਬ ਦੀ ਜਿੰਨੀ ਸੰਸਕਾਰ ਕੀਤੀ ਜਾਵੇ ਉਨੀ ਥੋੜੀ ਆ। ਮੈਨੂੰ 30 ਸਾਲ ਪਹਿਲਾਂ ਜਲੇ ਆਏ ਆ ਜਲੇ ਸੁਰ ਸਾਗਰ ਤੇ ਬੋਲਣ ਲੱਗੇ ਮੈਂ ਇਹਨਾਂ ਦੇ ਵਿਚਾਰ ਸੁਣੇ, ਮੈਂ ਇਹਨਾਂ ਨਾਲ ਟੈਲੀਫੋਨ ਕੀਤਾ, ਮੈਂ ਕਿਹਾ ਵੀ ਤੁਸੀਂ ਮਤਲਬ ਖੱਬੇ ਪਾਰਟੀਆਂ ਦਾ ਕੰਮ ਕੀਤਾ? ਕਹਿੰਦੇ ਨਹੀਂ। ਮੈਂ ਕਿਹਾ ਵੀ ਤੁਹਾਡੇ ਵਿਚਾਰ ਬੜੇ ਅਗਾਂਹ ਵਧੂ ਆ ਔਰ ਕਿਉਂਕਿ ਇਹਨਾਂ ਦੇ ਖਿਆਲ ਅਗਾਂਹ ਵਧੂ ਹੈ ਇਹ ਬਿਲਕੁਲ ਅਗਾਂਹ ਵੱਧ ਕੇ ਕੁਛ ਨਾ ਕੁਛ ਹਾਸਲ ਕਰਨਗੇ ਔਰ ਸਾਨੂੰ ਇਹਨਾਂ ਦੀ ਹੈਲਪ ਵਰਤ ਕਰਨੀ ਚਾਹੀਦੀ ਹੈ। ਬਹੁਤ ਤੁਹਾਡਾ ਧੰਨਵਾਦ। ਥੈਂਕ ਯੂ। ਨੋ ਡਾਊਟ ਜੀ, ਜਿਸ ਤਰ੍ਹਾਂ ਜੋਲ ਸਾਹਿਬ ਤੁਸੀਂ ਪਹਿਲਾਂ ਕਿਹਾ ਕਿ ਜਿਹੜੀ ਪਰਟੀਕੁਲਰ ਇਹ ਬੋਰਡ ਦੀ ਚੋਣ ਹੁੰਦੀ ਆ, ਜਿਹੜੇ ਟਰੱਸਟੀ ਹੁੰਦੇ ਹਨ ਉਹਨਾਂ ਦਾ ਪੋਲੀਟੀਕਲ ਕੋਈ ਵੀ ਜਿਹੜਾ ਵਾ ਕਿਸੇ ਪਾਰਟੀ ਦੇ ਵਿੱਚ ਇਨਫਲੂਐਂਸ ਨਹੀਂ ਹੁੰਦਾ। ਤੁਹਾਡਾ ਕੰਮ ਇਹ ਹੁੰਦਾ ਕਿ ਤੁਸੀਂ ਪ੍ਰੋਪਰ ਐਡਵਾਈਸ ਦੇਣੀ ਬੋਰਡ ਨੂੰ ਤੇ ਉਹਨਾਂ ਨੇ ਉਹ ਲਾਗੂ ਕਰਨੀ। ਜਦੋਂ ਤੁਸੀਂ ਡੋਰ ਟੂ ਡੋਰ ਗਏ, ਸਭ ਤੋਂ ਵੱਧ ਕਿਹੜੀ ਤੁਸੀਂ ਨੈਗਲੀਜੈਂਸੀ ਵੇਖੀ ਜਿਹੜੀ ਸਕੂਲਾਂ ਦੇ ਵਿੱਚ ਜਿਹਦੀ ਲੋਕਾਂ ਨੇ ਤੁਹਾਡੇ ਕੋਲੋਂ ਮੰਗ ਕੀਤੀ ਕਿ ਇਸ ਨੂੰ ਫੁਲਫਿਲ ਕੀਤਾ ਜਾਏ? ਦੇਖੋ ਜੀ, ਵੀ ਮੇਨਲੀ ਜਿਹੜੇ ਵੀ ਇਸ਼ੂਸ ਦੱਸੇ ਆ ਉਹਨਾਂ ਦੇ ਵਿੱਚੋਂ ਮੈਨੂੰ ਇਹੀ ਲੱਗਿਆ ਵੀ ਕਿਤੇ ਨਾ ਕਿਤੇ ਮੇਨਟੇਨੈਂਸ ਦੇ ਵਿੱਚ, ਇਨਫਰਾਸਟ੍ਰਕਚਰ ਦੇ ਵਿੱਚ ਜਾਂ ਮੈਨੇਜਮੈਂਟ ਦੇ ਵਿੱਚ, ਪਬਲਿਕ ਡੀਲਿੰਗ ਦੇ ਵਿੱਚ ਹੈ। ਸੋ ਜ਼ਿਆਦਾ ਜਿਹੜੇ ਖਲਾਅ ਨੇ ਉਹ ਪਾਏ ਜਾ ਰਹੇ ਆ, ਜਿਸ ਕਰਕੇ ਕਿ ਬਹੁਤ ਸਾਰੀਆਂ ਮਦਰਸ, ਗ੍ਰੈਂਡ ਪੇਰੈਂਟਸ ਥੋੜ੍ਹੇ ਜਿਹੇ ਫਰਸਟ੍ਰੇਟਡ ਮੈਨੂੰ ਨਜ਼ਰ ਆਏ। ਉਹ ਖਾਸ ਤੌਰ 'ਤੇ ਜਿਹੜੇ ਕਿ ਵੀ ਡੇਲੀ ਬੇਸਿਸ 'ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਡਰੋਪ ਕਰਨਾ ਹੁੰਦਾ ਸਕੂਲ, ਫਿਰ ਉਹਨਾਂ ਨੇ ਪਿੱਕ ਕਰਨਾ ਹੁੰਦਾ, ਉਸ ਡਰੋਪ ਕਰਨ ਜਾਣ, ਵਾਪਸ ਆਉਣ, ਫਿਰ ਲੈਣ ਜਾਣ ਅਤੇ ਵਾਪਸ ਬੱਚਿਆਂ ਨੂੰ ਲੈ ਕੇ ਆਉਣ ਦੇ ਦੌਰਾਨ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਦਾ ਉਹ ਸਾਹਮਣਾ ਕਰਦੇ ਨੇ, ਭਾਵੇਂ ਕਿ ਉਹ ਬਿਲਡਿੰਗ ਜਾਂ ਇਨਫਰਾਸਟ੍ਰਕਚਰ ਦੇ ਨਾਲ ਜੁੜੀਆਂ ਪ੍ਰੋਪਰਲੀ ਵੇਟਿੰਗ ਰੂਮ ਨਾ ਹੋਣ ਕਰਕੇ ਇਸ਼ੂ ਦੀ ਗੱਲ ਹੋਵੇ, ਜਾਂ ਫਿਰ ਬੱਸਿੰਗ ਦੇ ਨਾਲ ਸੰਬੰਧਿਤ ਗੱਲ ਹੋਵੇ ਵੀ ਬੱਸ ਸਮੇਂ ਸਿਰ ਨਹੀਂ ਆਉਂਦੀ ਜੀ, ਬੱਸ ਠੀਕ ਜਗ੍ਹਾ 'ਤੇ ਨਹੀਂ ਰੁਕਦੀ ਜੀ, ਸਟੋਪ ਹੈ ਬੱਸ ਦਾ ਜਿਹੜਾ ਉਹ ਠੀਕ ਜਗ੍ਹਾ 'ਤੇ ਨਹੀਂ ਬਣਿਆ ਹੋਇਆ, ਜਾਂ ਸਾਡਾ ਇੱਕ ਬੱਚਾ ਚੁੱਕ ਲਿਆ ਦੂਜੇ ਨੂੰ ਛੱਡ ਗਏ ਜੀ, ਜਾਂ ਐਨ ਸਾਡੇ ਗੁਆਂਢੀ ਦੇ ਬੱਚਿਆਂ ਨੂੰ ਲੈ ਜਾਂਦੇ ਆ, ਸਾਨੂੰ ਕਹਿੰਦੇ ਤੁਹਾਨੂੰ ਬੱਸ ਨਹੀਂ ਮਿਲ ਸਕਦੀ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ। ਇਸ ਦੇ ਨਾਲ ਵਿਦਇਨ ਸਕੂਲ ਫਿਰ ਏਅਰ ਕੰਡੀਸ਼ਨਿੰਗ ਦਾ ਅਤੇ ਪੱਖਿਆਂ ਦਾ ਇਸ਼ੂ ਬਹੁਤ ਉੱਭਰ ਕੇ, ਅਗਸਤ ਜਦੋਂ ਕੜਕ ਐਨ ਪੈ ਰਹੀ ਸੀ ਗਰਮੀ, ਹੈ ਨਾ, ਭਰ ਗਰਮੀ, ਉਹ ਉੱਭਰ ਕੇ ਸਾਹਮਣੇ ਆਇਆ। ਉਹਦੇ 'ਤੇ ਫਿਰ ਮੈਨੂੰ ਅਰਜੈਂਟਲੀ ਮਹਿਸੂਸ ਹੋਇਆ ਕਿ ਸਾਨੂੰ ਰਿਸਰਚ ਕਰਨਾ ਚਾਹੀਦਾ ਵੀ ਇਸ਼ੂ ਹੈ ਕੀ ਹੈ। ਸੋ ਰਿਸਰਚ ਕੀਤਾ, ਅਸੀਂ ਸਿੱਟਾ ਇਹ ਕੱਢਿਆ ਕਿ ਹੋਰ ਸਕੂਲ ਬੋਰਡਸ ਦੇ ਮੁਕਾਬਲੇ ਪੀਲ ਡਿਸਟ੍ਰਿਕਟ ਸਕੂਲ ਬੋਰਡ ਵਾਕਈ ਇਸ ਇਸ਼ੂ ਨੂੰ ਬਹੁਤਾ ਸੀਰੀਅਸਲੀ ਨਹੀਂ ਲੈ ਰਿਹਾ, ਪ੍ਰੋਐਕਟਿਵ ਨਹੀਂ ਸੀਗਾ। ਸੋ ਇਸ ਤਰ੍ਹਾਂ ਦੇ ਜਿਹੜੇ ਇਸ਼ੂਜ਼ ਨੇ ਕਾਫੀ ਵੱਡੀ ਤਾਦਾਦ ਦੇ ਵਿੱਚ ਉਠਾਏ ਗਏ। ਓਕੇ, ਲਓ ਜੀ ਨੈਕਸਟ ਕਾਲ ਤੇ ਚੱਲਦੇ ਹਾਂ। ਸੁਰ ਸਾਗਰ, ਹੈਲੋ। ਹੈਲੋ ਜੀ, ਥੋੜਾ ਉੱਚੀ ਬੋਲੋ। ਹੈਲੋ ਜੀ। ਹਾਂਜੀ, ਮੈਂ ਕਹਿਣਾ ਚਾਹੁੰਦਾ ਜੀ, ਆਪਣੇ ਪੰਜਾਬ ਦਾ ਜਾਂ ਇੰਡੀਆ ਦਾ ਜਿਹੜਾ ਵੀ ਉੱਥੇ ਦਾ ਪੋਲੀਟੀਕਲ ਕਲਚਰ ਆ, ਤੇ ਸੇਮ ਕੈਨੇਡਾ ਦੇ ਵਿੱਚ ਤਾਂ ਹੈ ਨਹੀਂ, ਪਰ ਬਹੁਤ ਛੇਤੀ ਬ੍ਰਾਂਟਨ ਦੇ ਵਿੱਚ ਜ਼ਰੂਰ ਉਹੋ ਜਿਹਾ ਹੋ ਜਾਊਗਾ। ਤੇ ਇਹਦਾ ਕਾਰਨ ਵੀ ਸਿਰਫ ਆਪਣੇ ਬੰਦੇ ਹੀ ਬਣਨਗੇ ਤੇ ਆਪਾਂ ਹੀ ਬਣਾਂਗੇ। ਤੇ ਹੁਣ ਤੁਸੀਂ ਦੇਖ ਲਓ ਵੀ ਸਕੂਲ ਟਰੱਸਟੀ ਦੇ ਜਿਹੜਾ ਹੈ ਉਹ ਸਕੂਲ ਟਰੱਸਟੀ ਦੇ ਵਿੱਚ ਵੀ ਕਿੰਨੀ ਪੋਲੀਟੀਕਲ ਆ ਰਹੇ ਨੇ, ਮਤਲਬ ਕੌਂਸਲਰ ਜਾਂ ਰੀਜਨਲ ਕੌਂਸਲਰ ਨੇ ਉਹ ਸਪੋਰਟ ਕਰ ਰਹੇ ਨੇ ਟਰੱਸਟੀ ਨੂੰ, ਸਕੂਲ ਟਰੱਸਟੀ ਨੂੰ, ਜਿਹੜਾ ਕਿ ਇੱਕ ਤਰ੍ਹਾਂ ਦੇ ਨਾਲ ਬਿਲਕੁਲ ਪੋਲੀਟੀਕਲ ਅਫੈਕਟ ਪੋਲੀਟੀਕਲ ਤੋਂ ਦੂਰ ਹੋਣਾ ਚਾਹੀਦਾ। ਠੀਕ ਹੈ ਜੀ। ਦੂਸਰੀ ਚੀਜ਼ ਇਹ ਆ ਕਿ ਦੇਖੋ, ਇੱਕ ਰੇਡੀਓ ਚੈਨਲ ਚੱਲ ਰਿਹਾ ਇੱਥੇ ਆਪਣਾ, ਠੀਕ ਆ, ਉਹਦਾ ਬ੍ਰਦਰ
ਸਰੇਆਮ ਆਨਲਾਈਨ ਹੋ ਕੇ ਲੋਕਾਂ ਨੂੰ ਇੱਕ ਇਹ ਮੈਸੇਜ ਦੇ ਰਿਹਾ ਵਾ ਵੀ ਜਿਹੜੀਆਂ ਬ੍ਰਾਂਟਨ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਉਹ ਇੱਕ ਹਿੰਦੂ ਅਤੇ ਇੱਕ ਸਿੱਖ ਦੇ ਤੌਰ 'ਤੇ ਪੈ ਰਹੀਆਂ ਨੇ ਵੀ ਹਿੰਦੂ ਹਿੰਦੂਆਂ ਦਾ ਜੋ ਲੀਡਰ ਹੈ ਉਹ ਹੋਰ ਹੈ, ਸਿੱਖਾਂ ਦਾ ਜੋ ਲੀਡਰ ਹੈ ਇੱਕ ਹੋਰ ਹੈ। ਕੀ ਅਸੀਂ ਇੰਡੀਆ ਦੇ ਵਿੱਚ ਬੈਠੇ ਹਾਂ? ਇਹੋ ਜਿਹੀਆਂ ਚੀਜ਼ਾਂ ਇੱਥੇ ਹੋ ਰਹੀਆਂ ਨੇ। ਅਤੇ ਤੁਸੀਂ ਦੇਖੋ ਵੀ ਜਿਹੜਾ ਉਹਨਾਂ ਦਾ ਆਪਣਾ ਬ੍ਰਦਰ ਉਹ ਰੇਡੂਆ ਚੈਨਲ ਚਲਾਉਂਦਾ ਹੈ, ਉਹਨਾਂ ਦਾ ਆਪਣਾ ਜਿਹੜਾ ਬਿਜ਼ਨਸ ਹੈ ਉਹ ਪੰਜਾਬੀਆਂ ਤੋਂ ਚੱਲਦਾ ਹੈ, ਉਹਨਾਂ ਨੂੰ ਉਹ ਟਰੱਕ ਵੇਚ ਰਹੇ ਨੇ, ਰਾਈਟ? ਅਤੇ ਤੁਸੀਂ ਪੰਜਾਬੀ ਲਈ ਜੜ੍ਹਾਂ ਵੇਚ ਜੜ੍ਹਾਂ ਵੱਢ ਰਹੇ ਹੋ, ਸਾਡੀਆਂ ਜੜ੍ਹਾਂ ਵੱਢ ਰਹੇ ਹੋ, ਉਦੋਂ ਅਸੀਂ ਇੱਥੇ ਮਸਲੇ ਦੇਖਣੇ ਵੀ ਸਾਨੂੰ, ਅਸੀਂ ਤਾਂ ਸਾਰੇ ਹਿੰਦੂ ਮੁਸਲਮਾਨ ਜਾਂ ਸਿੱਖਾਂ, ਅਸੀਂ ਤਾਂ ਸਾਰੇ ਭਰਾਵਾਂ ਵਾਂਗ ਰਹਿੰਦੇ ਹਾਂ, ਇੱਥੇ ਕੋਈ ਮਸਲਾ ਹੀ ਨਹੀਂ ਸਾਡਾ ਹੈ ਇੱਥੇ। ਅਤੇ ਤੁਸੀਂ ਇੱਥੇ ਕਿੱਡੀ ਗੰਦੀ ਐਂਡ 'ਤੇ ਐਂਡ ਵਾਲੇ ਡੇ 'ਤੇ ਆ ਕੇ ਕਿੱਡੀ ਗੰਦੀ ਚਾਲ ਖੇਡ ਰਹੇ ਹੋ, ਉਹੀ ਇੰਡੀਆ ਵਾਲੀ ਪੋਲੀਟਿਕਸ ਇੱਥੇ ਲੈ ਕੇ ਆ ਰਹੇ ਹੋ ਵੀ ਜੇਕਰ ਤੁਸੀਂ ਪੈਟ੍ਰਿਕ ਨੂੰ ਵੋਟਾਂ ਪਾ ਰਹੇ ਹੋ ਤਾਂ ਉਹ ਸਾਰੀ ਹਿੰਦੂ ਕਮਿਊਨਿਟੀ ਪੈਟ੍ਰਿਕ ਨੂੰ ਵੋਟ ਪਾ ਰਹੀ ਹੈ, ਵੀ ਕੱਲ੍ਹ ਜੇ ਪੈਟ੍ਰਿਕ ਜਿੱਤਦਾ ਹੈ ਤਾਂ ਮੈਂ ਕਹਾਂਗਾ ਵੀ ਦੇਖੋ ਮੈਂ ਲੋਕਾਂ ਨੂੰ ਅਪੀਲ ਕਰੀ ਸੀ ਤਾਂ ਤੁਸੀਂ ਜਿੱਤੇ ਹੋ। ਇਹ ਦੇਖੋ ਇਹ ਇੰਡੀਆ ਦੀ ਗੰਦੀ ਪੋਲੀਟਿਕਸ ਤੋਂ ਆਪਾਂ ਉੱਠ ਕੇ ਇੱਥੇ ਆਏ ਹਾਂ, ਅਸੀਂ ਫਿਰ ਉਹੀ ਕੰਮ ਇੱਥੇ ਸ਼ੁਰੂ ਕਰ ਲਿਆ। ਇਹਦੇ ਬਾਰੇ ਬਹੁਤ ਧਿਆਨ ਨਾਲ ਸਾਰੇ ਲੋਕਾਂ ਨੂੰ ਸੋਚਣ ਦੀ ਜ਼ਰੂਰਤ ਆ ਵੀ ਇੱਥੇ ਇੱਦਾਂ ਨਹੀਂ ਹੋਣਾ ਚਾਹੀਦਾ। ਐਕਸੀਲੈਂਟ, ਜਿਹੜਾ ਤੁਸੀਂ ਪੁਆਇੰਟ ਰੇਜ਼ ਕੀਤਾ ਜੀ, ਇਹ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਮੈਂ ਇੱਕ ਕੈਂਡੀਡੇਟ ਦੇ ਨਾਲ ਜਿਹੜਾ ਕਿ ਕੰਜ਼ਰਵੇਟਿਵ ਪਾਰਟੀ ਦੇ ਨਾਲ ਰਿਲੇਟਡ ਹੈ ਔਰ ਨੈਕਸਟ ਈਅਰ ਜਿਹੜੀ ਚੋਣ ਹੋਣ ਜਾ ਰਹੀ ਹੈ ਉਸ ਲਈ ਉਹ ਨੋਮੀਨੇਟਡ ਹੈ ਬੰਦਾ, ਉਹਦੇ ਨਾਲ ਮੈਂ ਗੱਲ ਕੀਤੀ, ਉਹਨੂੰ ਮੈਂ ਪੁੱਛਿਆ। ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਵਾ ਕੌਂਸਲਰ ਹੈ, ਉਹ ਰੀਜਨਲ ਕੌਂਸਲਰ ਹੈ, ਉਹ ਚੋਣ ਲੜਿਆ, ਉਹਨੂੰ ਵੀ ਮੈਂ ਸੇਮ ਸਵਾਲ ਆਫ ਦੀ ਏਅਰ ਕੀਤਾ। ਮੈਂ ਕਿਹਾ ਕਿ ਕੀ ਭਾਰਤ ਦੀ ਜਿਹੜੀ ਆ ਪੋਲੀਟੀਕਲ ਜਿਹੜੀ ਉੱਥੋਂ ਦੀ ਇੱਕ ਪਾਰਟੀ ਹੈ, ਕੀ ਉਸਦਾ ਆਪਾਂ ਬ੍ਰੈਂਪਟਨ ਦੇ ਵਿੱਚ ਇਨਫਲੂਐਂਸ ਵੇਖ ਰਹੇ ਹਾਂ? ਉਹਨਾਂ ਨੇ ਐਕਸੈਪਟ ਕੀਤਾ, ਉਹਨਾਂ ਨੇ ਕਿਹਾ ਹਾਂ ਅਸੀਂ ਵੇਖ ਰਹੇ ਹਾਂ ਕਿ ਉੱਥੋਂ ਦੇ ਜਿਹੜੀ ਰਾਜਨੀਤੀ ਆ ਇੱਥੇ ਭਾਰੂ ਹੋ ਰਹੀ ਹੈ, ਅਤੇ ਉੱਥੋਂ ਜਦੋਂ ਇਲੈਕਸ਼ਨ ਕੋਈ ਹੁੰਦੀ ਹੈ ਫੋਨ ਆਉਂਦੇ ਹਨ, ਨਾਟ ਈਵਨ ਫੋਨ ਤੱਕ ਉੱਥੋਂ ਫੰਡਸ ਆ ਰਹੇ ਹਨ, ਉੱਥੋਂ ਕੋਈ ਨਾ ਕੋਈ ਆਦਮੀ ਵੀ ਆ ਰਹੇ ਹਨ। ਹਾਂ, ਇਹਨਾਂ ਚੀਜ਼ਾਂ ਨੂੰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੂਵ ਵੀ ਕੀਤਾ ਜਾ ਸਕਦਾ ਹੈ, ਲੇਕਿਨ ਅਨਫੋਰਚੁਨੇਟਲੀ ਇਹ ਬਹੁਤ ਮਾੜਾ ਟਾਈਮ ਹੋਵੇਗਾ, ਦੁਖਾਂਤ ਭਰਿਆ ਕੈਨੇਡਾ ਦੇ ਵਿੱਚ ਹੋਵੇਗਾ, ਜਦੋਂ ਕਿ ਬਾਹਰਲੀ ਰਾਜਨੀਤੀ ਕੋਈ ਵੀ ਬਾਹਰਲੀ ਪੋਲੀਟੀਕਲ ਪਾਰਟੀ ਜਿਹੜੀ ਆ ਇੱਥੇ ਇਨਫਲੂਐਂਸ ਛੱਡੇਗੀ। ਤੁਸੀਂ ਆਪਣੇ ਗੁਆਂਢੀ ਮੁਲਕ ਦੇ ਵਿੱਚ ਵੇਖਿਆ ਹੈ ਕਿ ਰਸ਼ੀਆ ਦਾ ਜਿਹੜਾ ਵਾ ਇਨਫਲੂਐਂਸ ਵੋਟਾਂ ਦੇ ਵੇਖਿਆ, ਅਜੇ ਤੱਕ ਵੀ ਉਹਦੇ 'ਤੇ ਵਿਚਾਰ ਚਰਚਾ ਚੱਲ ਰਹੀ ਹੈ। ਸੋ ਪਲੀਜ਼ ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਜਿੱਦਾਂ ਭਾਈ ਸਾਹਿਬ ਨੇ ਬਹੁਤ ਵਧੀਆ ਪੁਆਇੰਟ ਰੇਜ਼ ਕੀਤਾ ਹੈ ਕਿ ਇੱਥੇ ਧਰਮ ਦੇ ਆਧਾਰ 'ਤੇ ਨੀਤੀ ਨਾ ਖੇਡੀ ਜਾਵੇ ਤਾਂ ਚੰਗੀ ਗੱਲ ਹੈ, ਜੇਕਰ ਆਪਾਂ ਧਰਮ ਦੇ ਆਧਾਰ 'ਤੇ ਰਾਜਨੀਤੀ ਇੱਥੇ ਕਰਨ ਲੱਗ ਪਏ ਤਾਂ ਅਸੀਂ ਫਿਰ ਸੇਮ ਹੀ ਸਟੈਪ ਜਿਹੜੇ ਫੋਲੋ ਕਰ ਰਹੇ ਹੋਵਾਂਗੇ, ਜਿਹੜੇ ਕਿ ਆਲਰੇਡੀ ਜਿੱਥੋਂ ਆਪਾਂ ਆਏ ਹਾਂ ਉੱਥੋਂ ਦੀ ਸਥਿਤੀ ਜਿਹੜੀ ਆਪਾਂ ਜਾਣਦੇ ਹੀ ਹਾਂ ਕਿ ਕਿਹੋ ਜਿਹੀ ਹੈ, ਅਤੇ ਆਪਾਂ ਨੂੰ ਵੀ ਉਹੋ ਜਿਹੇ ਦੁਰਗਤੀ ਝੱਲਣ ਲਈ ਇੱਥੇ ਆਪਣੇ ਬੱਚਿਆਂ ਨੂੰ ਰੈਡੀ ਰਹਿਣਾ ਪਵੇਗਾ। ਸੁਰ ਸਾਗਰ, ਹੈਲੋ ਜੀ, ਆਪ ਜੀ ਦਾ ਫੋਨ ਕੁਝ ਠੀਕ ਨਹੀਂ ਗਾ ਜੀ। ਹਾਂਜੀ, ਥੋੜਾ ਉੱਚੀ ਬੋਲੋ। ਸਤਿ ਸ਼੍ਰੀ ਅਕਾਲ, ਮੈਂ ਤੁਸੀਂ ਜੋ ਸਾਨੂੰ ਦਿੰਦਾ ਮੈਂ ਇਹਨਾਂ ਨੂੰ ਕੱਲ੍ਹ ਵੋਟ ਪਾਉਣ ਜ਼ਰੂਰ ਜਾਊਂਗਾ ਜੀ। ਹਾਂਜੀ, ਕੱਲ੍ਹ ਮੈਂ ਪੰਨੂ ਸਾਹਿਬ ਨੂੰ ਮੈਂ ਜੋ ਸਾਨੂੰ ਵੋਟ ਜ਼ਰੂਰ ਪਾਉਣ ਜਾਊਂ ਕੱਲ੍ਹ ਜੀ। ਓਕੇ, ਜੋ ਸਾਹਿਬ ਨੂੰ ਵੋਟ ਪਾਉਣੀ ਤੁਸੀਂ? ਐਕਸੀਲੈਂਟ ਜੀ, ਬਹੁਤ ਬਹੁਤ ਅੱਛਾ ਜੀ। ਜੋ ਸਾਹਿਬ ਨੂੰ ਕਿਉਂ ਵੋਟ ਪਾਉਣੀ ਜੀ ਤੁਸੀਂ? ਮੈਨੂੰ ਬਹੁਤ ਚੰਗਾ ਵਾ ਲੱਗਦਾ, ਮੇਰਾ ਫੇਵਰੇਟ ਹੈ। ਬਹੁਤ ਚੰਗੇ ਲੱਗਦੇ ਆ। ਥੈਂਕ ਯੂ ਜੀ, ਬਹੁਤ ਮਿਹਰਬਾਨੀ ਜੋ ਸਾਹਿਬ, ਦਿਸ ਇਜ਼ ਵੈਰੀ ਗੁੱਡ ਪੁਆਇੰਟ। ਬਸ ਜੀ, ਮੈਂ ਤਾਂ ਬਸ ਸ਼ੁਕਰਗੁਜ਼ਾਰ ਹੀ ਹੋ ਸਕਦਾ, ਔਰ ਜਿਹੜੀ ਇਹ ਵੈਸੇ ਮੈਂ ਸਮਝਾਂਗਾ ਜੀ ਕਿ ਜਿਹੜੀ ਇਹ ਇਲਾਕਾਵਾਦ ਦੀ ਜਾਂ ਧਰਮ ਦੀ ਜਾਂ ਮੇਰੇ ਪਿੰਡਾਂ ਦੇ ਮੇਰੇ ਰਿਸ਼ਤੇਦਾਰ, ਇਹ ਗੱਲਾਂ ਨਾ ਅਸੀਂ ਥੋੜ੍ਹਾ ਜਿਹਾ ਹਰ ਪੋਜੀਸ਼ਨ ਦੀ ਇਲੈਕਸ਼ਨ ਦੇ ਵਿੱਚ ਮਹਿਸੂਸ ਕਰ ਰਹੇ ਹਾਂ ਵੀ ਕੈਂਡੀਡੇਟਸ ਨੂੰ ਉਹਨਾਂ ਦੀ ਸਪੋਰਟ ਵਾਸਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਉਹਨਾਂ ਦੇ ਪਿੰਡ ਦੇ ਲੋਕਾਂ ਵੱਲੋਂ ਪੰਜਾਬ ਤੋਂ ਟੈਲੀਫੋਨ ਬ੍ਰੈਂਪਟਨ 'ਚ ਆ ਰਹੇ ਆ ਜੀ। ਹਾਂਜੀ, ਲੋਕਾਂ ਨੂੰ ਹੈ ਨਾ ਕਿ ਜੀ ਵੀ ਉਹ ਫਲਾਨਾ ਮੇਰਾ ਰਿਸ਼ਤੇਦਾਰ ਖੜਾ, ਫਲਾਨਾ ਮੇਰੇ ਭੂਆ ਦਾ ਜਾਂ ਇਸ ਤਰ੍ਹਾਂ, ਹੈ ਨਾ, ਵੀ ਉਹਦੀ ਤੁਸੀਂ ਮਦਦ ਕਰਨੀ ਆ। ਸੋ ਰਾਜਨੀਤਿਕ ਲੀਡਰ ਤੱਕ ਫੋਨ ਕਰ ਰਹੇ ਆ, ਸੋ ਇਹ ਸਿਰਫ ਇੱਕ ਰਾਜਨੀਤਿਕ ਪਾਰਟੀ 'ਤੇ ਆਪਾਂ ਨਹੀਂ ਕਹਿ ਸਕਦੇ ਵੀ ਉਹ ਕਰ ਰਹੇ ਨੇ, ਸਾਰੇ ਕਰ ਰਹੇ, ਬਿਨਾਂ ਰਾਜਨੀਤਿਕ ਪਾਰਟੀਆਂ ਤੋਂ ਵੀ ਪੰਚ ਸਰਪੰਚ ਵੀ ਕਰ ਰਹੇ ਨੇ ਜੀ। ਨਾ ਚਾਹੁਣ ਲਈ, ਹਾਂਜੀ, ਇਹ ਮੇਰੇ ਨਾਲ ਵੀ ਵਾਪਰਿਆ ਜੀ, ਹੈ ਨਾ ਜੀ, ਇੱਕ ਬਹੁਤ ਇਨਫਲੂਐਂਸਡ ਬੰਦਾ, ਹਾਂਜੀ, ਜਿਹੜਾ ਕਿ ਗਵਰਨਮੈਂਟ ਦੇ ਵਿੱਚ, ਹਾਂਜੀ, ਉਹਦਾ ਮੈਨੂੰ ਫੋਨ ਆਇਆ, ਉਹਨਾਂ ਨੇ ਕਿਹਾ ਵੀ ਆਪਾਂ ਫਲਾਨੇ ਫਲਾਨੇ ਦੀ ਮਦਦ ਕਰਨੀ ਆ। ਮੈਂ ਕਿਹਾ ਮੈਂ ਜੀ ਇੱਕ ਮੀਡੀਆਕਾਰ ਹਾਂ, ਵੀ ਆਈ ਵਿਲ ਟ੍ਰਾਈ ਮਾਈ ਬੈਸਟ ਕਿ ਮੈਂ ਉਹਨਾਂ ਨੂੰ ਪਲੈਟਫਾਰਮ ਇਕੁਅਲ ਦੇਵਾਂ, ਹਾਂਜੀ, ਪਰ ਜੇ ਤੁਸੀਂ ਮੈਨੂੰ ਕਹਿੰਦੇ ਆ ਕਿ ਮੈਂ ਕਿਹਨੂੰ ਵੋਟ ਪਾਵਾਂ, ਉਹ ਮੈਨੂੰ ਆਜ਼ਾਦ ਰਹਿਣ ਦਿਓ। ਹਾਂਜੀ, ਪਹਿਲੀ ਗੱਲ ਉਹ ਸਾਡੀ ਕੰਸਟੀਚੁਐਂਸੀ ਸਾਡੇ ਵਾਰਡ ਦੇ ਵਿੱਚ ਹੀ ਨਹੀਂ, ਸ਼ੁਕਰ ਹੈ ਕਿ ਉਹ ਨਹੀਂ ਸੀਗੇ। ਅਤੇ ਜੇਕਰ ਤੁਸੀਂ ਇੱਦਾਂ ਕਹਿੰਦੇ ਹੋ ਇਹ ਠੀਕ ਨਹੀਂ ਗਾ, ਸਾਨੂੰ
ਸਾਨੂੰ ਕੁਝ ਨਾ ਕੁਝ ਝਾਤ ਮਾਰਨੀ ਪਵੇਗੀ ਕਿ ਵਿਆਹੂ ਜਾਂ ਗੋਈ ਤੇ ਜਿਹੜੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆ ਉਹਦੇ ਕੰਸੀਕੁਐਂਸ ਆ ਜਿਹੜੇ ਆਪਾਂ ਨੂੰ ਭੁਗਤਣੇ ਪੈਣਗੇ ਆਪਣੇ ਬੱਚਿਆਂ ਨੂੰ ਬੜੇ ਸੀਰੀਅਸਲੀ ਆਪਾਂ ਨੂੰ ਰਾਈਟ ਨਾਓ ਆਪਾਂ ਨੂੰ ਸਟੈਪ ਫੋਰਵਰਡ ਕਰਨਾ ਚਾਹੀਦਾ ਆਪਾਂ ਜਤਿੰਦਰ ਸਿੰਘ ਪੰਨੂ ਤੋਂ ਵੀ ਇਹ ਜਾਣਕਾਰੀ ਇੱਕ ਕਾਲ ਤੋਂ ਬਾਅਦ ਲੈਂਦੇ ਹਾਂ ਸੁਰ ਸਾਗਰ ਜੋ ਸਾਹਿਬ ਮੈਨੂੰ ਛੋਟਾ ਤੁਸੀਂ ਘਰ ਘਰ ਗਏ ਕਿ ਤੁਹਾਨੂੰ ਕੋਈ ਨਜ਼ਰ ਆਇਆ ਹਿੰਦੂ ਸਿੱਖ ਦਾ ਸਵਾਲ ਇੱਥੇ ਪਿਛਲੀਆਂ ਵੋਟਾਂ 'ਚ ਮੰਗਣ ਆਏ ਸੀ ਮੈਂ ਤਾਂ ਜਿਹੜਾ ਸਰਦਾਰ ਮੈਨੂੰ ਨਜ਼ਰ ਆਇਆ ਨਾ ਖਾਲਿਸਤਾਨੀ ਮੈਂ ਤਾਂ ਥੋਕ ਕੇ ਜਵਾਬ ਦਿੱਤਾ ਮੈਂ ਤੈਨੂੰ ਵੋਟ ਨਹੀਂ ਪਾਉਣੀ ਤੁਸੀਂ ਮੈਨੂੰ ਇਹ ਦੱਸੋ ਮੈਂ ਤੁਹਾਨੂੰ ਰਿਕੁਐਸਟ ਕਰਦਾ ਕੈਪਟਨ ਸਾਹਿਬ ਕਿ ਜੋਲ ਸਾਹਿਬ ਨੂੰ ਆਪਾਂ ਨਾ ਇਹ ਸਵਾਲ ਪੁੱਛੀਏ ਆਪਾਂ ਇਹਨਾਂ ਨੂੰ ਕਹੀਏ ਵੀ ਤੁਸੀਂ ਜਦੋਂ ਕੈਨੇਡੀਅਨ ਕੋਲ ਗਏ ਜਿਹੜੇ ਕਿ ਵੋਟ ਜਿਹੜੇ ਨੇ ਕਿਆਸ ਕਰਨੀ ਆ ਉਹ ਕੈਨੇਡੀਅਨ ਸਿਟੀਜ਼ਨ ਆ ਉਹਨਾਂ ਕੋਲ ਗਏ ਕਿ ਉਹਨਾਂ ਦੇ ਕੋਲ ਤੁਸੀਂ ਧਰਮ ਦੇ ਆਧਾਰ ਤੇ ਗਏ ਜਾਂ ਫਿਰ ਤੁਸੀਂ ਐਜ਼ ਅ ਕੈਨੇਡੀਅਨ ਤੌਰ ਤੇ ਗਏ ਦੇਖੋ ਮੇਰੀ ਗੱਲ ਸੁਣੋ ਕੈਪਟਨ ਸਾਹਿਬ ਆਈ ਡੋਨਟ ਵਾਂਟ ਟੂ ਬ੍ਰਿੰਗ ਦੈਟ ਇਨ ਹਿੰਦੂ ਸਿੱਖ ਕ੍ਰਿਸਚੀਅਨ ਮੁਸਲਮਾਨ 1% ਹੋ ਸਕਦੀ ਹੈ ਇੰਦਾ ਤਾਂ ਹੈ ਨਹੀਂ ਆ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਜੀ ਨੋ ਨੋ ਆਈ ਵੁੱਡ ਨੋਟ ਅਲਾਓ ਪਲੀਜ਼ ਧਰਮ ਦੇ ਆਧਾਰ ਤੇ ਅਸੀਂ ਅਲਾਓ ਨਹੀਂ ਕਰਾਂਗੇ ਕਿ ਜੋਲ ਸਾਹਿਬ ਉਸ ਦਾ ਉੱਤਰ ਦੇਣ ਸੋਰੀ ਜੋਲ ਸਾਹਿਬ ਕਿ ਜਿਸ ਤਰ੍ਹਾਂ ਕੈਪਟਨ ਸਾਹਿਬ ਨੇ ਕਿਹਾ ਕਿ ਤੁਸੀਂ ਹਿੰਦੂ ਜਾਂ ਮੇਰਾ ਵਿਚਾਰ ਤੁਹਾਡੇ ਨਾਲ ਸਹਿਮਤ ਹੈ ਕਿਉਂਕਿ ਮੈਂ ਕੈਨੇਡੀਅਨਸ ਕੋਲ ਜਾ ਰਿਹਾ ਹਾਂਜੀ ਮੈਂ ਕੈਨੇਡੀਅਨ ਹਾਂ ਅਤੇ ਕੈਨੇਡੀਅਨਸ ਕੋਲ ਸਪੋਰਟ ਵਾਸਤੇ ਜਾ ਰਿਹਾ ਹਾਂਜੀ ਕਿਉਂਕਿ ਜਦੋਂ ਮੈਨੂੰ ਫਰਜ਼ ਕਰੋ ਕਿਸੇ ਕਾਂਗਰਸ ਪਾਰਟੀ ਦੇ ਆਗੂ ਨੇ ਇੱਥੋਂ ਜਿਹੜੇ ਲੋਕਲੀ ਓਵਰਸੀਜ਼ ਹਨ ਹਾਂਜੀ ਉਹਨਾਂ ਨੇ ਸਪੋਰਟ ਕਰਤੀ ਹਾਂਜੀ ਜਾਂ ਅਕਾਲੀ ਦਲ ਵਾਲਿਆਂ ਨੇ ਕਰਤੀ ਹਾਂਜੀ ਅਕਾਲੀ ਦਲ ਮਾਨ ਵਾਲਿਆਂ ਨੇ ਕਰਤੀ ਹਾਂਜੀ ਆਮ ਆਦਮੀ ਪਾਰਟੀ ਵਾਲਿਆਂ ਨੇ ਕਰਤੀ ਹਾਂਜੀ ਮੈਨੂੰ ਤਾਂ ਸਪੋਰਟ ਸਾਰੇ ਕਰ ਰਹੇ ਆ ਜੀ ਹਾਂਜੀ ਸ਼ਾਇਦ ਮੇਰੇ ਕੰਮਾਂ ਕਰਕੇ ਹਾਂਜੀ ਪਰ ਜਿਸ ਵੇਲੇ ਕਿਸੇ ਇੱਕ ਪਾਰਟੀ ਨੇ ਪਹਿਲ ਕੀਤੀ ਸੀ ਉਦੋਂ ਕਿਸੇ ਨੇ ਇਹੋ ਜਿਹਾ ਕਮੈਂਟ ਜ਼ਰੂਰ ਕੀਤਾ ਸੀ ਕਿ ਇਹ ਸ਼ਾਇਦ ਉਹਨਾਂ ਦੇ ਉਮੀਦਵਾਰ ਹੋ ਗਏ ਸੋ ਇੱਦਾਂ ਦੀ ਗੱਲ ਅਸੀਂ ਤਾਂ ਭਾਵਨਾ ਤੋਂ ਨਹੀਂ ਹਾਂ ਸੋ ਥੋੜ੍ਹਾ ਜਿਹਾ ਮੈਂ ਸਮਝਦਾ ਜੀ ਸੰਗਤ ਹੁਣ ਬਹੁਤ ਸਿਆਣੀ ਆ ਬਹੁਤ ਕੁਛ ਐਨਾਲਾਈਜ਼ ਕੀਤਾ ਜਾਂਦਾ ਉਹ ਗੱਲ ਸਾਰਿਆਂ ਦੀ ਸੁਣ ਲੈਂਦੇ ਹੋਣਗੇ ਜ਼ਰੂਰ ਪਰ ਸਾਡੇ ਭੈਣ ਭਰਾ ਬਹੁਤ ਸਿਆਣੇ ਨੇ ਘਰਾਂ ਦੇ ਵਿੱਚ ਬੈਠੇ ਜਿਹੜੇ ਜੁੜੇ ਹੋਏ ਨੇ ਸਾਰੀ ਤਰ੍ਹਾਂ ਦੇ ਪ੍ਰੋਸੈਸ ਦੇ ਨਾਲ ਬਹੁਤ ਸਮਝ ਦੇ ਨਾਲ ਫੈਸਲਾ ਕਰਨ ਦੇ ਉਹਨਾਂ ਦੀ ਸਮਝ ਜਿਹੜੀ ਸਮਰੱਥ ਹੈ ਲਾਸਟ ਕਾਲ ਲੈਂਦੇ ਆ ਜੀ ਇਸ ਵਿਸ਼ੇ ਤੇ ਪਲੀਜ਼ ਡੋਂਟ ਬ੍ਰਿੰਗ ਐਨੀ ਰਿਲੀਜਨ ਡੋਂਟ ਬ੍ਰਿੰਗ ਐਨੀ ਕਾਸਟ ਆਧਾਰ ਔਰ ਰੀਜਨ ਔਰ ਇਸ ਤੋਂ ਇਲਾਵਾ ਬੋਲੀ ਆਪਾਂ ਇਕੁਐਲਿਟੀ ਦੇ ਆਧਾਰ ਤੇ ਇੱਥੇ ਜਿਹੜੇ ਆ ਕੈਨੇਡਾ ਦੇ ਵਿੱਚ ਰਹਿ ਰਹੇ ਹਾਂ ਤੇ ਕੰਸਟੀਟਿਊਸ਼ਨ ਸਾਨੂੰ ਔਰ ਕੈਨੇਡਾ ਇਹ ਅਲਾਉ ਕਰਦਾ ਚਾਰਟ ਆਫ ਰਾਈਟ ਸਾਨੂੰ ਅਲਾਉ ਕਰਦਾ ਵੀ ਆਲ ਆ ਇਕੁਅਲ ਸੋ ਪਲੀਜ਼ ਭਾਰਤ ਵਾਲੀ ਜਿਹੜੀ ਹਿੰਦੂ ਸਿੱਖ ਮੁਸਲਮਾਨ ਕ੍ਰਿਸਚਨ ਜਾਂ ਫਿਰ ਜਾਤਾਂ ਦੇ ਬਰਾਦਰੀਆਂ ਦੇ ਜਾਂ ਰੀਜਨ ਦੇ ਆਧਾਰ ਤੇ ਇੱਥੇ ਨਾ ਵੋਟ ਪਾਓ ਉਹਨਾਂ ਨੂੰ ਤੁਸੀਂ ਨਾ ਵਧਣ ਦਿਓ ਜੇਕਰ ਤੁਸੀਂ ਵਧਣ ਦਿੱਤਾ ਤੇ ਜਿਸ ਤਰ੍ਹਾਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਯੂ ਵਿਲ ਸਫਰ ਯੂਅਰ ਚਿਲਡਰਨ ਵਿਲ ਸਫਰ ਔਰ ਸਰਦਾਰ ਰਵਿੰਦਰ ਸਿੰਘ ਜੀ ਤੁਹਾਨੂੰ ਮੈਂ ਅੱਜ ਗੱਲ ਬੜੇ ਫਖਰ ਨਾਲ ਇੱਥੋਂ ਕਹਿ ਸਕਦਾ ਇਸ ਕੰਪੇਨ ਦੇ ਦੌਰਾਨ ਮਹਿਸੂਸ ਕੀਤਾ ਕਿ ਹਰ ਧਰਮ ਨਾਲ ਜੁੜਿਆ ਕੈਨੇਡੀਅਨ ਖੁੱਲ੍ਹ ਕੇ ਮੇਰੀ ਸਪੋਰਟ ਕਰ ਰਿਹਾ ਜੀ ਓਕੇ ਹੈਲੋ ਜੀ ਹਾਂਜੀ ਹੈਲੋ ਜੀ ਹਾਂਜੀ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਹੈਲੋ ਜੀ ਹਾਂਜੀ ਹਾਂਜੀ ਹੈਲੋ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂਜੀ ਅਸੀਂ ਮੈਂ ਸਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਤਾਂ ਤੁਸੀਂ ਬੰਦੇ ਦੀ ਜਿਹੜੀ ਕੁਆਲਿਟੀ ਦੇਖਣੀ ਚਾਹੀਦੀ ਹੈ ਜੀ ਹਾਂਜੀ ਉੱਥੇ ਕਈ ਵਾਰ ਏਦਾਂ ਆ ਰਹੇ ਹੁੰਦੇ ਨੇ ਟੈਸਟ ਕਰਕੇ ਕਹਿ ਰਹੇ ਨੇ ਵੀ ਤੁਸੀਂ ਇਹਨਾਂ ਤਿੰਨ ਬੰਦਿਆਂ ਨੂੰ ਵੋਟ ਪਾਓ ਹੋਰ ਦੂਜੇ ਨੂੰ ਨਾ ਪਾਓ ਉਹ ਜਿਹੜੇ ਕੁਆਲਿਟੀ ਵਾਲੇ ਬੰਦੇ ਨੇ ਉਹ ਰਹਿ ਜਾਂਦੇ ਨੇ ਇਹ ਤਾਂ ਟੋਟਲੀ ਗਲਤ ਆ ਕੁਆਲਿਟੀ ਦਾ ਆਧਾਰ ਕੀ ਹੋਣਾ ਚਾਹੀਦਾ ਜੀ ਕੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਤੁਸੀਂ ਕਹਿਤਾ ਕਿ ਕੁਆਲਿਟੀ ਤੁਸੀਂ ਕੁਆਲਿਟੀ ਨੂੰ ਮਈਰ ਕਿਦਾਂ ਕਰੋਗੇ ਬਿਨਾਂ ਕੁਆਲਿਟੀ ਵਾਲੇ ਬੰਦੇ ਅੱਗੇ ਨੇ ਦੂਜੇ ਦੇ ਕਹੇ ਤੇ ਵੋਟ ਪਾ ਦਿੰਦੇ ਨੇ ਉਹ ਪਰ ਇਹ ਨਹੀਂ ਜਿਹੜਾ ਕੁਆਲਿਟੀ ਵਾਲਾ ਬੰਦਾ ਉਹ ਤਾਂ ਰਹਿ ਗਿਆ ਨਹੀਂ ਜਿਸ ਤਰ੍ਹਾਂ ਤੁਸੀਂ ਕਿਹਾ ਕੁਆਲਿਟੀ ਕੁਆਲਿਟੀ ਦੀ ਮਈਰਮੈਂਟ ਕੀ ਆਪਣੇ ਕੋਲ ਹੋਵੇ ਜਿਵੇਂ ਹੁਣ ਸਤਪਾਲ ਜੌਹਲ ਜੀ ਨੇ ਹੁਣ ਇਹਨਾਂ ਦੀ ਠੀਕ ਹੈ ਇਹਨਾਂ ਦੀ ਕੁਆਲਿਟੀ ਇਹਨਾਂ ਨੂੰ ਚਾਹੀਦਾ ਲੋਕਾਂ ਨੂੰ ਵੋਟ ਪਾਉਣੀ ਕਿਵੇਂ ਤੇ ਬਾਕੀ ਜਿਹੜੇ ਇਹੋ ਜਿਹੇ ਲੀਡਰ ਨੇ ਕਈ ਕਹਿੰਦੇ ਨੇ ਤੁਸੀਂ ਤਿੰਨ ਬੰਦਿਆਂ ਨੂੰ ਇਹਨਾਂ ਨੂੰ ਵੋਟ ਪਾਓ ਠੀਕ ਹੈ ਜੀ ਥੈਂਕ ਯੂ ਜੀ ਕੁਆਲਿਟੀ ਵੇਖੋ ਕੁਆਲਿਟੀ ਦੇ ਜਿਹੜੀ ਆ ਮੈਜਰਮੈਂਟ ਹੋਣੀ ਚਾਹੀਦੀ ਐਜੂਕੇਸ਼ਨ ਹੋਣੀ ਚਾਹੀਦੀ ਆ ਉਹਦੀ ਬੈਕਗਰਾਊਂਡ ਆ ਉਹ ਕਿੰਨਾ ਕੁ ਸੋਲਿਡ ਆ ਉਹਦੇ ਕੋਲ ਐਕਸਪੀਰੀਅੰਸ ਕਿੰਨਾ ਕੁ ਆ ਉਹਦਾ ਪਬਲਿਕ ਦੇ ਵਿੱਚ ਕਿੰਨਾ ਕੁ ਵਿਚਰਦਾ ਹੈ ਉਹ ਜਿਸ ਲਈ ਚੋਣ ਲੜ ਰਿਹਾ ਉਸ ਨੂੰ ਉਸਦੀ ਕਿੰਨੀ ਕੁ ਨੌਲੇਜ ਹੈ ਉਹਦੇ ਕੋਲ ਲੋਕਾਂ ਕੀ ਅਪਰੋਚ ਕਰ ਸਕਦੇ ਆ ਕਿ ਨਹੀਂ ਕਰ ਸਕਦੇ ਉਹਦਾ ਲੋਕਾਂ ਨਾਲ ਬਿਹੇਵੀਅਰ ਕਿੱਦਾਂ ਦਾ ਵਾ ਉਹਦੀ ਬੋਲੀ ਕਿੱਦਾਂ ਦੀ ਹੈ ਉਹਦਾ ਪਹਿਰਾਵਾ ਕਿੱਦਾਂ ਦਾ ਆਲ ਦੋਜ਼ ਥਿੰਗਸ ਕਾਊਂਟ ਕਰਕੇ ਦੈਨ ਯੂ ਡਿਸਾਈਡ ਕਿਹਨੂੰ ਵੋਟ ਪਾਉਣੀ ਹੈ ਸੋ ਲਓ ਅਸੀਂ ਇੱਕ ਕਮਰਸ਼ੀਅਲ ਬ੍ਰੇਕ ਲੈਂਦੇ ਹਾਂ ਬ੍ਰੇਕ ਤੋਂ ਉਪਰੰਤ ਅਸੀਂ ਵਾਪਸ ਪਰਤਦੇ ਹਾਂ ਸੋ ਪਲੀਜ਼ ਧਰਮ ਜਾਤੀ ਨਸਲ ਵਰਗ ਨਾ ਇਲੈਕਸ਼ਨ ਦੇ ਵਿੱਚ ਲੈ ਕੇ ਆਓ ਜਿਹੜੀ ਮਿਊਨਿਸਪੈਲਿਟੀ ਦੀ ਇਲੈਕਸ਼ਨ ਹੁੰਦੀ ਆ ਇਹ ਕਿਸੇ ਵੀ ਪਾਰਟੀ ਦੇ ਨਾਲ ਜੁੜੀ ਹੋਈ ਨਹੀਂ ਹੁੰਦੀ ਮੈਂ ਤਾਂ ਇਹ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀ ਇੰਡੋਰਸ ਪੋਲੀਟੀਕਲ ਪਾਰਟੀ ਕਰਦੀ ਹੈ ਉਸਦਾ ਵਿਰੋਧ ਕਰੋ
ਜੇਕਰ ਕੋਈ ਵੀ ਤੁਹਾਨੂੰ ਅਜਿਹਾ ਪੋਲੀਟੀਸ਼ੀਅਨ ਆਣ ਕੇ ਕਹਿੰਦਾ ਹੈ ਕਿ ਫਲਾਨੇ ਫਲਾਨੇ ਨੂੰ ਵੋਟ ਪਾਓ, ਨਾ ਤੁਸੀਂ ਆਪਣੇ ਵਿਚਾਰ ਉਸ ਕੈਂਡੀਡੇਟ ਪ੍ਰਤੀ ਰੱਖਦੇ ਹੋਏ ਵੋਟ ਪਾਓ ਉਹਦੀ, ਜਿਸ ਤਰ੍ਹਾਂ ਭੈਣ ਜੀ ਨੇ ਕਿਹਾ ਕੁਆਲਿਟੀ ਵੇਖੋ, ਕੁਆਲਿਟੀ ਦੀ ਮਈਅਰਮੈਂਟ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਕਿ ਕਿਸ ਆਧਾਰ ਕੁਆਲਿਟੀ ਨੂੰ ਤੁਸੀਂ ਜੱਜ ਕਰਦੇ ਹੋ, ਉਹ ਸਾਰਾ ਕੁਝ ਇਕੱਠਾ ਕਰਕੇ ਦੈਨ ਡਿਸਾਈਡ ਟੂ ਵੋਟ।